साढ़े ढाई साल जे किसी सरकार ने पंजा साल भी जिन्हें असं ढाई साल दते चौथा हिस्सा पैसे दते है मैं पिंड च वोट तो नहीं कहता जिहड़ी पार्टी ने चौथा हिस्सा भी दते भाई वोट उन्होंने पा दो जिहड़ी गल मैं कही है जे कांग्रेस वाले लगता मैं झूठ बोलता पांच साल सरकारी है किसी पिंड जाके कहना भी जिन्ना पैसा आम आदमी पार्टी की सरकार ने मीत ने ढाई साल दिता है साड़ी पिछली पांच साल सरकार जे ये भी कहते चौथे हिस्से का पैसा आया मैं वो पिंड वोट मंगन नहीं जाता। खास तौर पर दोवें जने लगातार ये गल कह रहे हैं कि आम आदमी पार्टी ने सिर्फ लोगों को गुमराह किया सिर्फ तो सिर्फ केंद्र के नाल जान बुझ के आडा लाने की कोशिश की है जेकर कोई पैसा पंजाब आया तो केंद्र दी स्कीमां दा आया नाम आप दे ला जिनी ड्रामेबाजी की पॉलिटिक्स वो करते हैं ये सारे बरनाले लोग जानते हैं तुम लोगों को खरीदने की जी कोशिश है वो कर रहे हो सो केवल तो केवल जी ना एक छोटी राजनीति मतलब कि बड़े व्डे बंदे है पर इदा की राजनीति वो पिछले 15-20 साल तो कर रहे हैं पिंडे बेचारे आटो वाले जो प्रचार करने लिए डर पिंड अंदर नहीं पढ़ते कोई पिछे ना पै जाए कहते मीत ने आपकी मासी के मुंडे टिकट दवाती परिवारवाद च पै गया राजा वड़िंग जी जितते घर वाले टिकट दी ठीक है सुखेंद्र दावा जितते घर वाले टिकट मिली साढ़े भी जेडे चब्बीवाल साहब उन्होंने सपुत्र जी टिकट दी गई कला मैं हाँ जिदे ना परिवार ना रिश्तेदार जी टिकट है वो दी गई है मैनू दसो मैं पार्टी का दो बार MLA MP हाँ जे मैं घर वाली टिकट लैनी होती मैं तो मना करता हूँ जे मैं घर वाली टिकट दवा के MLA बना लैंदा तो मिलना तो लोगों मैनू ही पैंदा ना तो किवें मैं बरनाले दे लोगों दीआं वीजा परिवारवाद दा शब्द जुड़ गया मीतों इस इसे करके मतलब कि मैं अपने परिवार लई टिकट नहीं मंगी इसे करके कहा भी टिकट पार्टी के किसी पुराने साथी दित्ती जावे हमदर्दी वोट कैच करने की कोशिश की जा रही है गुरदीप पाठ वल्लों चलो देखो जो बंदा हुण इलैक्शन च कुद जांदा है तो वह हर तरह के हथ कंडे अपनाउण दी जिहड़ी कोशिश है वह करदा है ना चलो वह आपदी उन्हां दी स्ट्रैटजी है भी भाई किस तरह वह करना पिंडां च भी कह के आना भी जिन्ने पैसे पहले ढाई साल आया मेरा थोड़े नाल वादा मैं ते हरिंदर एक ते 11 होंदे आ अगले ढाई साल उदों दुगने पैसे मैं पिंडां लई ते शहर की डिवेलपमेंट लई जिहड़ा वह लैके आऊंगा। सत श्री अकाल तुसीं देख रहे हो रोजाना स्पोक्समैन TV ते मैं हाँ सुरखाब दोस्तों जेकर असीं जिमनी चोणां दी गल करिए तां इस वक्त अखाड़ा पूरी तरह पख्या होया बेशक एक हफ्ता वध मिल गया उस एक हफ्ते दे विच तैयारी जिहड़े सियासी लीडर ने वध करदे होए नज़र आउंदे ने ते जेकर असीं बरनाला दा जिक्र करिए तां बरनाला दे विच कंपीटीशन कई कोनियां ते नज़र आ रहा बगावत का भी जिक्र होया जदों टिकट मिलती है हालांकि कई तरह के दोष भी आम आदमी पार्टी ते लगे ने पर इन्हां सवालों के कई तरह के विवाद सवाल सामने निकलते हैं उस सवालों का जवाब जरूर लैन की कोशिश करांगे मेरे नाल बरनाले दे साबका विधायक ते मौजूदा मैंबर पार्लीमेंट क्योंकि बरनाले तो जित के संगरूर तो मैंबर पार्लीमेंट बनते हैं मीथियर तो सीट खाली होने तो बाद ही हरिंदर धारीवाल टिकट मिलती है मीत जी स्वागत है स्पोक्समैन TV ते धन्यवाद सरकार जी बहुत बहुत सेहत किवें आ काफ़ी देर बीमार रहे हो तो हुण हौली हौली रिकवर हो रहा है सेहत ठीक है जी हुण क्योंकि डेंगू एवें दा वी वीकनेस एक बार बॉडी च जरूर जी कर जांदा पर कोई नहीं जी हुण चढ़दी गलां चा तो चलो साडी कह लो भी चंगी किस्मत नूं जिहड़े 10 दिन खराब होए सी ठीक है उह जिहा चोण कमिशन ने हफ्ता सानूं होर मिल गया ते मैं बरनाले दी कोई गली कोई महला कोई पिंड नहीं छड्डूंगा जिथे कह लो भी कंपेन कर ली मैं नहीं जाऊँगा सो मैनूं लगता भी जिहड़ा बेनीफिट है ये हफ्ते का यदा सानूं जरूर मिलेगा। शमीत किवें देखते हो कदे हरिंदर तुहाडे सारथी हुंदे सी कदे हरिंदर ने कमान संभाली तुहाडे करके चोन लड़िया चाहे तुसीं बरनाला विधानसभा चोन लड़दे चाहे संगरूर MP चोन लड़ी हुण तुसीं उहदे सारथी बन के चले हुए हो किन्ना कु बदलाव फर्क कोई नज़र आ रहा है लोगों के विच? देखो मैं 3 इलैक्शन लड़िया एक सारी टीम होंदी है जिहड़ी पिछे जिहड़ी काम करदी है वो बूथ लैवल तो लैके उपर तक हरेक वर्कर जिहड़ा अलग अलग
ਜ਼ਿੰਮੇਵਾਰੀ ਜਿਹੜੀ ਦੇਖਦਾ ਹੈ ਨਾ, ਅਤੇ ਉਹਦੇ ਵਿੱਚ ਹਰਿੰਦਰ ਤਿੰਨੇ ਇਲੈਕਸ਼ਨਾਂ 'ਚ ਬੜਾ ਇੰਪੋਰਟੈਂਟ ਰੋਲ ਜਿਹੜਾ ਉਹਨੇ ਅਦਾ ਕੀਤਾ। ਉਹ ਪੂਰੀ ਇਲੈਕਸ਼ਨ ਮੈਨੇਜਮੈਂਟ ਦਾ, ਸਾਰੇ ਪ੍ਰੋਗਰਾਮ ਦਾ, ਸਾਰਾ ਕੁਛ ਹੀ, ਕਿਉਂਕਿ ਮੇਰੇ ਸਾਰੇ ਤੁਸੀਂ ਵੀ ਜਾਣਦੇ ਹੋ, ਜਿਹੜੇ ਕਰੀਬੀ ਲੋਕ ਨੇ ਸਾਰੇ ਉਹ ਜਾਣਦੇ ਆ। ਅਤੇ ਇਸ ਵਾਰੀ ਸਾਰਾ ਰੋਲ ਉਹ ਜਿਹੜਾ ਮੈਨੇਜਮੈਂਟ ਵਾਲਾ, ਸਾਰੇ ਕਹਿ ਲਓ ਵੀ ਪ੍ਰੋਗਰਾਮ ਵਾਲਾ, ਕੰਪੇਨ ਕਿਸ ਤਰ੍ਹਾਂ ਚੱਲੂਗੀ, ਇਸ ਵਾਰੀ ਉਹ ਜਿੱਦਣ ਦਾ ਮੈਂ ਸਿੱਝਾ ਹੋ ਕੇ ਬਾਹਰ ਆਇਆ, ਸਾਰਾ ਮੈਂ ਅਦਾ ਜਿਹੜਾ ਕਰ ਰਿਹਾ। ਪਰ ਇਹ ਜ਼ਰੂਰ ਹੈ ਕਿ ਹਰ ਕੋਈ ਬੰਦਾ ਜਿਹੜਾ ਵੀ ਹਰਿੰਦਰ ਨੂੰ ਜਾਣਦਾ ਜਾਂ ਜਿੱਥੇ ਉਹ ਜਾ ਰਿਹਾ, ਇੱਕ ਉਹ ਗੱਲ ਬੰਦਾ ਕਹਿੰਦਾ ਵੀ ਯਾਰ ਬਹੁਤ ਸ਼ਰੀਫ ਮੁੰਡਾ ਹੈਗਾ, ਨਿਮਰਤਾ ਵਾਲਾ, ਹਲੀਮੀ ਵਾਲਾ, ਹਰੇਕ ਦੀ ਗੱਲ ਸੁਣਨ ਵਾਲਾ ਅਤੇ ਹਰੇਕ ਦੀ ਮਦਦ ਕਰਨ ਵਾਲਾ। ਸੋ ਇਹਦਾ ਬੈਨੀਫਿਟ ਜਿਹੜਾ ਮੈਨੂੰ ਲੱਗਦਾ ਵੀ ਹਰਿੰਦਰ ਨੂੰ ਜ਼ਰੂਰ ਮਿਲੂਗਾ, ਕਿਉਂਕਿ ਲੋਕ ਚਾਹੁੰਦੇ ਹੁੰਦੇ ਵੀ ਜਿਹੜਾ ਸਾਡਾ ਨੁਮਾਇੰਦਾ ਹੈ ਨਾ ਉਹ ਸ਼ਰੀਫ ਹੋਵੇ, ਸਾਡੀ ਗੱਲ ਜਿਹੜਾ ਸੁਣੇ ਅਤੇ ਸੁਣ ਕੇ ਉਹਦੇ 'ਤੇ ਅਸਰ ਜਿਹੜਾ ਕਰੇ। ਸੋ ਹਰਿੰਦਰ 'ਚ ਸਾਰੇ ਗੁਣ ਨੇ ਜਿਹਦਾ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਵੱਡਾ ਬੈਨੀਫਿਟ ਜਿਹੜਾ ਉਹ ਮਿਲੂਗਾ। ਅੱਛਾ, ਸਲੋਗਨਸ ਦੇਖੀਏ ਨਾ, ਬਾਕੀ ਪਾਰਟੀਆਂ ਹੱਕਦਾਰ ਦੀ ਗੱਲ ਕਰਦੀਆਂ ਨੇ ਵੀ ਅਸੀਂ ਹੱਕਦਾਰਾਂ ਵੋਟ ਦੇ, ਲੜਨ ਖੜਨ ਬਰਨਾਲੇ ਦੀ ਗੱਲ ਕਰਦੇ ਹਾਂ, ਤੁਸੀਂ ਗੱਲ ਕਰਦੇ ਹੋ ਆਪ ਦੀ ਸਰਕਾਰ, ਆਪ ਦਾ MLA, ਇੱਕ ਤਰ੍ਹਾਂ ਦੀ ਲੋਕਾਂ ਨੂੰ ਸਮਝ ਜਾਂ ਨਸੀਹਤ ਵਾਲੀ ਸਲੋਗਨ ਜ਼ਰੂਰ ਸਾਨੂੰ ਦੇਖਣ ਨੂੰ ਮਿਲਦਾ। ਤੁਹਾਨੂੰ ਲੱਗਦਾ ਵੀ ਇਹ ਸਲੋਗਨ ਦਾ ਅਸਰ ਲੋਕਾਂ 'ਤੇ ਪੈਂਦਾ ਹੋਇਆ ਨਜ਼ਰ ਆ ਰਿਹਾ ਇਸ ਕੰਪੇਨ 'ਚ? ਦੇਖੋ ਸਰਖਾਬ ਜੀ, ਮੈਂ ਆ ਵੀਡੀਓ ਆਪੋਜੀਸ਼ਨ ਵਾਲੇ ਵੀ ਸੁਣਨਗੇ ਅਤੇ ਪੰਜਾਬ ਦੇ ਲੋਕ ਵੀ ਸੁਣਨਗੇ, ਬਰਨਾਲੇ ਦੇ ਲੋਕ ਬੇਸਿਕ। ਬਿਲਕੁਲ, ਇੱਥੇ 5 ਸਾਲ ਕਾਂਗਰਸ ਰਹੀ, ਉਦੋਂ ਪਹਿਲਾਂ 10 ਸਾਲ ਅਕਾਲੀ ਦਲ ਰਿਹਾ। ਠੀਕ ਹੈ, ਅਤੇ ਮੈਂ ਚੈਲੇਂਜ ਕਰਦਾ ਸਾਰੇ ਪਿੰਡਾਂ 'ਚ ਜਾ ਕੇ, ਮੈਂ ਪ੍ਰਚਾਰ ਵੀ ਉਹ ਕਰਦਾ, ਸਾਨੂੰ ਹਜੇ 2.5 ਸਾਲ ਹੋਇਆ, ਆਹ ਇੱਧਰੋਂ ਤੁਸੀਂ ਫਰਵਾਈ ਤੋਂ ਲੱਗ ਜਾਓ, ਰਾਜਗੜ੍ਹ ਹੈ ਨਾ, ਅੱਗੇ ਉਪਲੀ, ਇੱਧਰ ਕਰਮਗੜ੍ਹ, ਨੰਗਲ, ਜਲੂਰ, ਸੇਖੇ, ਜਿਹੜੇ ਮਰਜ਼ੀ ਪਿੰਡ, ਸਾਨੂੰ 2.5 ਸਾਲ ਸਮਾਂ ਹੋਇਆ। ਮੈਂ ਹਰ ਸੱਥ 'ਚ ਜਾ ਕੇ ਕਹਿ ਰਿਹਾ ਵੀ ਭਾਈ 2.5 ਸਾਲ ਦੇ ਵਿੱਚ ਅਸੀਂ ਜਿੰਨੇ ਪੈਸੇ ਦਿੱਤੇ ਆ ਠੀਕ ਹੈ ਤੁਹਾਡੇ ਪਿੰਡ ਦੇ ਵਿੱਚ, ਸਰਕਾਰ ਨੇ ਆਪਦੇ 5 ਸਾਲਾਂ ਦੇ ਵਿੱਚ ਕਈ ਜਗ੍ਹਾ 'ਤੇ ਮੈਂ ਕਹਿਣਾ ਵੀ 10ਵਾਂ ਹਿੱਸਾ ਹੀ ਪੈਸੇ ਦਿੱਤੇ ਹੋਣ, ਪਰ ਫਿਰ ਵੀ ਮੈਂ ਕਹਿਣਾ ਜੇ ਕਿਸੇ ਸਰਕਾਰ ਨੇ ਸਾਢੇ 2.5 ਸਾਲਾਂ 'ਚ, ਜੇ ਕਿਸੇ ਸਰਕਾਰ ਨੇ 5 ਸਾਲਾਂ 'ਚ ਵੀ ਜਿੰਨੇ ਅਸੀਂ 2.5 ਸਾਲ ਦਿੱਤੇ ਆ, ਇਹਦੂ ਚੌਥਾ ਹਿੱਸਾ ਪੈਸੇ ਦਿੱਤੇ ਆ, ਠੀਕ ਹੈ, ਮੈਂ ਪਿੰਡ 'ਚ ਵੋਟ ਨੂੰ ਨਹੀਂ ਕਹਿੰਦਾ, ਜਿਹੜੀ ਪਾਰਟੀ ਨੇ ਚੌਥਾ ਹਿੱਸਾ ਵੀ ਦਿੱਤੇ ਆ ਤਾਂ ਭਾਈ ਵੋਟ ਉਹਨੂੰ ਪਾ ਦਿਓ। ਜੇ ਅਸੀਂ ਭਾਈ 2.5 ਸਾਲਾਂ 'ਚ ਵੀ 4 ਗੁਣਾ ਨਾਲੋਂ ਵੱਧ ਦਿੱਤੇ ਆ, ਵੈਸੇ ਤਾਂ 4 ਗੁਣਾ ਨਹੀਂ 10 ਗੁਣਾ ਨਾਲੋਂ ਵੀ ਵੱਧ ਦਿੱਤੇ ਆ, ਤਾਂ ਫਿਰ ਇੰਨੇ ਪੈਸੇ ਕਰਕੇ ਜਿਹੜਾ ਵੋਟ ਪਾਉਣ ਦਾ ਜਿਹੜਾ ਲੋਕਾਂ ਦਾ ਹੱਕ ਆ ਜਿਹੜਾ ਉਹ ਬਣਦਾ ਹੈ ਨਾ, ਅਤੇ ਮੈਨੂੰ ਲੱਗਦਾ ਵੋਟ ਪਾਉਣਗੇ ਵੀ, ਕਿਉਂਕਿ ਬਰਨਾਲੇ ਦੇ ਲੋਕਾਂ ਨੇ 35 ਸਾਲਾਂ ਬਾਅਦ ਸਰਕਾਰ ਦਾ ਜਿਹੜਾ ਨੁਮਾਇੰਦਾ ਉਹ ਜਿਤਾਇਆ, ਜਿਹਦੇ ਕਰਕੇ ਸੁਰਖਾਬ ਜੀ ਸਾਡੇ ਜ਼ਿਲ੍ਹੇ ਦੇ ਵਿੱਚ ਜਾਂ ਹਲਕੇ ਦੇ ਵਿੱਚ ਕਹਿ ਲਓ 67 ਕਰੋੜ ਜਿਹੜਾ ਹੋਇਆ ਆ, ਜਿਹੜੀ ਗੱਲ ਮੈਂ ਕਹੀ ਹੈ, ਜੇ ਕਾਂਗਰਸ ਵਾਲੇ ਇਹਨੂੰ ਲੱਗਦਾ ਮੈਂ ਝੂਠ ਬੋਲਦਾ, 5-7 ਸਰਕਾਰੀ ਹੈ, ਕਿਸੇ ਪਿੰਡ ਜਾ ਕੇ ਕਹਿਣਾ ਵੀ ਜਿੰਨਾ ਪੈਸਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੀਤ ਨੇ 2.5 ਸਾਲਾਂ ਦਿੱਤਾ ਸਾਡੀ ਪਿਛਲੀ 5 ਸਾਲ ਸਰਕਾਰ 'ਚ, ਜੇ ਇਹ ਵੀ ਕਹਿੰਦੇ ਚੌਥੇ ਸਿੱਧਾ ਪੈਸਾ ਆਇਆ, ਠੀਕ ਹੈ, ਮੈਂ ਉਹ ਪਿੰਡ ਵੋਟ ਮੰਗਣ ਨਹੀਂ ਜਾਂਦਾ। ਕਿਸੇ 'ਚ ਹੈ ਇਹ, ਤੁਸੀਂ ਦੇਖੋ ਵੀ ਕਿਸੇ ਪਿੰਡ ਤੁਸੀਂ ਸਾਡੇ ਚਲੇ ਜਾਓ, ਕਿਸੇ ਪਿੰਡ 80 ਲੱਖ ਛੱਪੜ ਨੂੰ, ਜੇ ਪਿੰਡ 'ਚ 3 ਛੱਪੜ ਆ ਤਾਂ 2.5-2.5 ਕਰੋੜ ਰੁਪਇਆ, ਠੀਕ ਹੈ, ਸਾਡੇ ਹਲਕੇ 'ਚ ਮੈਨੂੰ ਲੱਗਦਾ ਵੀ 35 ਕਰੋੜ ਰੁਪਇਆ ਇਕੱਲੇ ਛੱਪੜਾਂ ਨੂੰ ਆ ਗਿਆ, ਅਤੇ ਨਹਿਰੀ ਪਾਣੀ ਦਾ ਤਾਂ ਸਾਡੇ ਹਲਕੇ ਨੂੰ ਕਦੇ ਕਿਸੇ ਨੇ 300 ਰੁਪਇਆ ਨਹੀਂ ਦਿੱਤਾ, 10 ਕਰੋੜ ਰੁਪਇਆ ਇਕੱਲੀ ਉੱਥੇ ਮੋਗੇ ਦੀ ਪਾਈਪਲਾਈਨ 'ਤੇ ਲੱਗਿਆ, ਨਾਲ ਹਰੀਗੜ੍ਹ ਸਿੱਧਾ ਨਹਿਰ 'ਚੋਂ ਮੋਗਾ ਲਵਾਇਆ, ਪਿਛਲੇ 5 ਸਾਲ ਕਾਂਗਰਸ ਸੀ ਉਹਨਾਂ ਤੋਂ ਮੋਗਾ ਕਿਉਂ ਲੱਗਿਆ, ਉਦੋਂ ਪਹਿਲਾਂ 10 ਸਾਲ ਅਕਾਲੀ ਦਲ ਸੀ ਉਹਨਾਂ ਤੋਂ ਮੋਗਾ ਕਿਉਂ ਲੱਗਿਆ, ਉਦੋਂ ਪਹਿਲਾਂ ਫਿਰ ਕਾਂਗਰਸ ਸੀ, ਉਹਦਾ ਨਹਿਰ ਵਿੱਚ ਦੀ ਲੰਘਦੀ ਸੀ, 75 ਸਾਲ ਦੀ ਉਹਨਾਂ ਦੀ ਡਿਮਾਂਡ ਸੀ ਵੀ ਭਾਈ ਸਾਡੇ ਮੋਗਾ ਜਿਹੜਾ ਠੀਕ ਹੈ ਇਸ ਨਹਿਰ 'ਚੋਂ ਲਾ ਦਿਓ, ਅਤੇ ਹਰੇਕ ਪਿੰਡ ਪਾਈਪਲਾਈਨ, ਗਰਾਊਂਡ, ਹੈ ਲਾਇਬ੍ਰੇਰੀਆਂ, ਕਮਿਊਨਿਟੀ ਸੈਂਟਰ, ਜਿਹੜੇ ਕਹਿ ਲਓ ਵੀ ਇੱਕ ਮੈਰਿਜ ਪੈਲਸ, 100 ਕਰੋੜਾਂ ਰੁਪਇਆ ਪਿੰਡਾਂ ਦੇ ਵਿੱਚ ਵੀ ਅਤੇ ਸ਼ਹਿਰ ਦੇ ਵਿੱਚ ਵੀ। ਸਾਡੇ ਸੁਰਖਾਬ ਜੀ ਤੁਸੀਂ ਨਾ ਆ ਬਾਜ਼ਾਰ ਦਾ ਕਹਿ ਲਓ ਤੁਸੀਂ ਸਰਵੇ ਕਰੋ ਅਤੇ ਜਿਹੜੀ ਮਰਜ਼ੀ ਦੁਕਾਨ ਵਾਲੇ ਤੋਂ ਪੁੱਛੋ, ਉਹਨੂੰ ਪੁੱਛੋ ਵੀ ਪਿਛਲੀ ਕਾਂਗਰਸ ਸਰਕਾਰ 'ਚ ਸ਼ਹਿਰ 'ਚ ਕਿੱਥੇ ਕਿੱਥੇ ਕੂੜ ਦੇ ਢੇਰ ਸੀ, ਡੰਪ ਸੀ, ਆਹ ਤੁਸੀਂ SD ਕਾਲਜ ਵਾਲੇ ਮੇਰੇ ਕੋਲ ਰੋਜ਼ ਆਉਂਦੇ ਹੁੰਦੇ, ਜਿਹੜੇ ਆਲੇ ਦੁਆਲੇ ਦੁਕਾਨਾਂ ਨੇ, ਮੈਂ SD ਕਾਲਜ ਦੇ ਜਿੱਥੇ ਬੱਚੇ ਪੜ੍ਹਨ ਜਾਂਦੇ ਆ ਸਾਹਮਣੇ ਕੂੜੇ ਦਾ ਡੰਪ ਸੀ, ਰੋਜ਼ ਸ਼ਾਮ ਨੂੰ ਉੱਥੇ ਕਹਿ ਲਓ ਵੀ ਜਿਹੜੇ ਜਾਨਵਰ ਸੀ ਉਹ ਭਿੜਦੇ ਸੀ, ਮੋਟਰਸਾਈਕਲਾਂ 'ਚ ਵੱਜਦੇ ਸੀ, ਆਈ ਆਹ ਜਿਹੜਾ ਫਲਾਈਓਵਰ ਉੱਤਰਦਾ ਸਾਡੇ ਘਰ ਦੇ ਸਾਹਮਣੇ, ਬਿਲਕੁਲ ਉੱਥੇ ਡੰਪ ਸੀ, ਪੁਰਾਣੇ ਕੋਲੇ, ਹਸਪਤਾਲ ਕੋਲੇ, ਬਾਜਵਾ ਪੱਤੀ, ਮਤਲਬ ਕਿ ਸ਼ਹਿਰ 'ਚ ਪਤਾ ਨਹੀਂ ਕਿੰਨੀ ਜਗ੍ਹਾ ਡੰਪ ਸੀ, ਅਤੇ ਕਾਂਗਰਸ ਸਰਕਾਰ 'ਚ ਲੋਕ ਧਰਨੇ ਲਾ ਲਾ ਹੰਭ ਗਏ, ਇਹਨਾਂ ਤੋਂ ਇੱਕ ਵੀ ਡੰਪ ਨਹੀਂ ਚੁਕਾਇਆ ਗਿਆ, ਅਤੇ ਸਾਡੇ 2.5 ਸਾਲ ਹੋਇਆ, ਠੀਕ ਹੈ, ਮੈਂ 28 ਗੱਡੀਆਂ ਕੂੜਾ ਚੱਕਣ ਨਾਲ ਦਿੱਤੀਆਂ, ਅਤੇ ਬਰਨਾਲੇ 'ਚੋਂ ਸਾਰੇ ਜਗ੍ਹਾ ਡੰਪ ਹੈ ਜਿਹੜੇ ਚੁਕਾਏ ਗਏ ਆ, ਸਿਰਫ 2-4 ਜਗ੍ਹਾ ਰਹਿੰਦੇ ਆ, ਅਤੇ 10 ਗੱਡੀਆਂ ਮੈਂ ਹੋਰ ਦੇ ਰਿਹਾ ਜਿਹਦੇ ਕਰਕੇ ਡੰਪ ਚੱਕੇ ਜਾਣੇ, ਅਤੇ ਇਹ ਗੱਡੀਆਂ ਜਿਹੜੀਆਂ ਸਾਰੀਆਂ ਪੰਜਾਬ ਸਰਕਾਰ ਵੱਲੋਂ ਪੈਸਾ ਆਇਆ,
ਤੇ ਇੱਕ ਵੀ ਪੈਸਾ ਕਹਿ ਲਓ ਵੀ ਅਸੀਂ ਕਮੇਟੀ ਤੋਂ ਬਰਨਾਲੇ ਦੀ ਤੁਨ ਲਿਆ ਤੇ ਆਈ ਹੋਰ ਆ ਤੁਸੀਂ ਸਾਡੇ ਚੌਂਕਾਂ ਦਾ ਜਾ ਕੇ ਦੇਖੋ ਵੀ ਕਰੋੜਾਂ ਰੁਪਇਆ ਬਰਨਾਲੇ ਦੇ ਚੌਂਕਾਂ ਤੇ ਲਾਤਾ ਜਿਵੇਂ ਬੰਬੇ ਵਰਗੇ ਸ਼ਹਿਰਾਂ ਚ ਪੁਲਾਂ ਦੇ ਥੱਲੇ ਗਰਾਊਂਡ ਬਣੇ ਬਿਲਕੁਲ ਬਿਲਕੁਲ ਅਸੀਂ ਇੱਥੇ ਗਰਾਊਂਡ ਬਰਨਾਲੇ ਦੇ ਵਿੱਚ ਬਣਾਏ ਤੇ ਸਾਰਾ ਪੈਸਾ ਇਹ ਵੀ ਪੰਜਾਬ ਸਰਕਾਰ ਤੋਂ ਆਇਆ ਤੇ ਇੱਕ ਸਭ ਤੋਂ ਵੱਡਾ ਇੱਕ ਸਰਕਾਰ ਦੀ ਇੱਕ ਸਕੀਮ ਸੀ ਲੋਕਲ ਬਾਡੀਜ਼ ਦੀ ਉਹਦੇ 'ਚ 240 ਕਰੋੜ ਰੁਪਇਆ ਫੰਡ ਸੀਗਾ ਤਕਰੀਬਨ 240-250 ਲਾ ਲਓ ਅਤੇ ਉਹਦੇ 'ਚ ਹੁਣ ਬਰਨਾਲਾ ਛੋਟਾ ਜ਼ਿਲ੍ਹਾ ਜੇ ਵੰਡਿਆ ਲਾ ਲਈਏ ਤਾਂ 5 ਕਰੋੜ ਆ ਜਾਂਦਾ 7 ਕਰੋੜ ਆ ਜਾਂਦਾ ਪਰ ਤੁਸੀਂ ਦੇਖੋ ਵੀ ਮੈਂ ਅੜਕੇ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ 88 ਕਰੋੜ ਰੁਪਇਆ ਇਕੱਲੇ ਬਰਨਾਲੇ ਦੇ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਚੇਂਜ ਕਰਨ ਲਈ ਅਤੇ ਜਿੱਥੇ ਜਿੱਥੇ ਸੀਵਰੇਜ ਰਹਿੰਦਾ ਤਾਂ ਜਿੱਥੇ ਪੁਰਾਣਾ ਉਹਦੇ ਲਈ ਦਿੱਤਾ ਤੁਸੀਂ ਦੇਖੋ ਵੀ 88 ਕਰੋੜ ਰੁਪਇਆ ਇੱਕੋ ਪ੍ਰੋਜੈਕਟ ਲਈ ਬਰਨਾਲੇ 'ਚ ਦਿੱਤਾ ਤੇ ਜਿਹਦਾ 12 ਕਰੋੜ ਦਾ ਟੈਂਡਰ ਲਾ ਕੇ ਲੌਟ ਹੋ ਗਿਆ ਤੇ 76 ਕਰੋੜ ਦਾ ਟੈਂਡਰ ਜਿਹੜਾ ਲੱਗਿਆ ਹੋਇਆ ਕਿਉਂਕਿ ਸਾਡੇ ਸ਼ਹਿਰ 'ਚ ਕਈ ਜਗ੍ਹਾ ਸਮੱਸਿਆ ਵੀ ਜਿੱਥੇ ਪੀਣ ਵਾਲਾ ਪਾਣੀ ਮਿਕਸ ਹੋ ਕੇ ਆਉਂਦਾ ਕਈ ਜਗ੍ਹਾ ਸਮੱਸਿਆ ਜਿੱਥੇ ਸੀਵਰੇਜ ਜਿਹੜਾ ਟਾਈਟ ਪਿਆ ਹੋਇਆ ਪੁਰਾਣਾ ਤੇ ਕਿਸੇ ਸਰਕਾਰ ਨੇ ਇਹ ਸਮੱਸਿਆ ਦੀ ਹੱਲ ਕਰਨ ਦੀ ਜਿਹੜੀ ਕੋਸ਼ਿਸ਼ ਨਹੀਂ ਕੀਤੀ ਸੋ ਅਸੀਂ ਇੰਨੇ ਪੈਸੇ ਕਰੋੜਾਂ ਰੁਪਇਆ ਮੈਂ ਦੁਬਾਰਾ ਕਹਿਣਾ ਆਇਆ ਤਾਂ ਜੇ ਭਾਈ ਲੋਕਾਂ ਨੇ 35 ਸਾਲ ਬਾਅਦ ਸਰਕਾਰ ਦਾ ਬੰਦਾ ਤੁਸੀਂ ਕਹਿੰਦੇ 35 ਸਾਲ ਬਾਅਦ ਇਸੇ ਕਰਕੇ ਕਹਿਣਾ ਵੀ ਆਪ ਦਾ MLA ਠੀਕ ਹੈ ਤੇ ਆਪ ਦੀ ਸਰਕਾਰ ਜੇ 2.5 ਸਾਲਾਂ ਚ ਇੰਨੇ ਪੈਸੇ ਆਇਆ ਤੇ ਸਰਕਾਰ ਦਾ ਬੰਦਾ ਜਿੱਤੂਗਾ ਤੇ ਭਾਈ ਆਪ ਹੀ ਹੋਰ ਆਉਣਗੇ 21 ਕਰੋੜ ਰੁਪਇਆ ਅਸੀਂ ਹਸਪੀਟਲ ਨੂੰ ਦਿੱਤਾ ਸਾਡੀ ਸਾਰੀ ਬਿਲਡਿੰਗ ਜਿਹੜੀ ਹਸਪੀਟਲ ਦੀ ਸਾਡੀ ਬਹੁਤ ਪੁਰਾਣੀ ਹੈ ਸਾਰੀ ਬਿਲਡਿੰਗ ਜਿਹੜੀ ਆ ਉਹ ਨਵੀਂ ਮਲਟੀ ਸਟੋਰੀ ਜਿਹੜੀ ਬਿਲਡਿੰਗ ਆ ਬਣ ਰਹੀ ਹੈ 10 ਕਰੋੜ ਰੁਪਇਆ ਬਰਨਾਲੇ ਦੇ DC ਕੰਪਲੈਕਸ ਨੂੰ ਦਿੱਤਾ ਹੈਗਾ ਕਿਉਂਕਿ ਇੱਥੇ ਬਹੁਤ ਦਫ਼ਤਰ ਜਿਹੜੇ ਆ ਹਜੇ ਵੀ ਸੰਗਰੂਰ ਸੀ ਕਿਉਂਕਿ ਬਰਨਾਲੇ ਜਗ੍ਹਾ ਦੀ ਕਮੀ ਹੈ ਬੈਠਣ ਲਈ ਤੋ 10 ਕਰੋੜ ਦੇ ਨਾਲ ਜਿਹੜੀ ਮਲਟੀ ਸਟੋਰੀ ਬਿਲਡਿੰਗ ਜਿਹੜੀ ਉੱਪਰ ਇੱਕ ਹੋਰ ਬਣ ਰਹੀ ਹੈ 4th ਜਿਹੜੀ ਮੰਜ਼ਿਲ ਜਿਹਦੇ ਕਰਕੇ ਬਹੁਤ ਦਫ਼ਤਰ ਵੀ ਜਿਹੜੇ ਆ ਬਰਨਾਲੇ ਸ਼ਿਫਟ ਜਿਹੜੇ ਆ ਹੋ ਜਾਣਗੇ ਅੱਛਾ ਤੁਸੀਂ ਗੱਲ ਕੀਤੀ ਕਿ 35 ਸਾਲਾਂ ਬਾਅਦ ਸਰਕਾਰ ਦਾ ਨੁਮਾਇੰਦਾ ਅਤੇ ਸਰਕਾਰ ਇਕੱਠੀ ਹੋ ਗਈ ਯਾਨੀ MLA ਅਤੇ ਸਰਕਾਰ ਇੱਕੋ ਹੋਈ ਕਿਤੇ ਨਾ ਕਿਤੇ ਕਾਰਨ ਮੰਨ ਲਈਏ ਬਰਨਾਲੇ ਨੂੰ ਕ੍ਰਾਂਤੀਕਾਰੀ ਸੋਚ ਦਾ ਕਰਕੇ ਵੀ ਸਰਕਾਰ ਤੋਂ ਉਲਟੇ ਵਹਿਣ ਵਗਦੇ ਸੀ ਤਾਂ ਸ਼ਾਇਦ ਉਸ ਤਰੀਕੇ ਦਾ ਵਿਕਾਸ ਨਹੀਂ ਹੋਇਆ ਤੁਸੀਂ ਹਸਪਤਾਲ ਦਾ ਜ਼ਿਕਰ ਕੀਤਾ ਹਸਪਤਾਲ ਨੂੰ ਲੈ ਕੇ ਵਿਵਾਦ ਬਹੁਤ ਹੈ ਕਿ ਬਿਲਡਿੰਗਾਂ ਵੱਡੀਆਂ ਬਣਾਉਣ ਦੇ ਦਾਅਵੇ ਜ਼ਰੂਰ ਨੇ ਪਰ ਉਹਦੇ ਵਿੱਚ ਨਾ ਤਾਂ ਸਹੂਲਤਾਂ ਨੇ ਨਾ ਉੱਥੇ ਇਲਾਜ ਹੈ ਤੁਹਾਡੀ ਸਰਕਾਰ ਤਾਂ ਬਣੀ ਸਿਹਤ ਅਤੇ ਸਿੱਖਿਆ ਦੇ ਕ੍ਰਾਂਤੀ ਸੀ ਤਾਂ ਸਿਹਤ ਨੂੰ ਲੈ ਕੇ ਹਸਪਤਾਲ ਦੇ ਵਿੱਚ ਕੁਛ ਵੀ ਹੈ ਨਹੀਂ ਸੁਰਖਾਬ ਜੀ ਤੁਸੀਂ ਬਰਨਾਲੇ ਹੋਸਪਿਟਲ ਜਾ ਕੇ ਪਤਾ ਕਰ ਲਓ ਪਿਛਲੀ ਸਰਕਾਰ 'ਚ ਕਿੰਨੀਆਂ ਦਵਾਈਆਂ ਆਉਂਦੀਆਂ ਸੀ ਅਤੇ ਇਸ 'ਚ ਕਿੰਨੀਆਂ 15 ਲੱਖ ਦੀ ਦਵਾਈ ਹਰ ਮਹੀਨੇ ਪੈਸੇ ਜਿਹੜੇ ਆ 15 ਲੱਖ ਰੁਪਈਆ ਹਰ ਮਹੀਨੇ ਕੇਵਲ ਅਤੇ ਕੇਵਲ ਮੈਡੀਸਿਨ ਲਈ ਬਰਨਾਲੇ ਹੋਸਪਿਟਲ ਦੇ ਵਿੱਚ ਜਿਹੜਾ ਉਹ ਆ ਰਹੇ ਆ ਹੈ ਨਾ ਅਤੇ ਡਾਕਟਰ ਸਾਡੇ ਪਹਿਲੀ ਵਾਰ ਹੈ ਵੀ ਇੰਨੇ ਡਾਕਟਰ ਬਰਨਾਲੇ ਸਿਵਲ ਹੋਸਪਿਟਲ 'ਚ ਹੈ ਨਹੀਂ ਇੱਥੇ ਵੀ ਕਹਿ ਲਓ ਇੱਕ ਇੱਕ ਡਾਕਟਰ ਵੀ ਇੱਕ ਇੱਕ ਜਿਹੜੀ ਸਪੈਸ਼ਲਿਟੀ ਹੈ ਉਹਦਾ ਨਹੀਂ ਹੁੰਦਾ ਅਤੇ ਸਾਡੇ 2-2, 3-3, 4-4 ਡਾਕਟਰ ਵੀ ਇੱਕ ਇੱਕ ਉਹਦੇ ਹੈ ਸੋ ਅਸੀਂ ਆਪਣੇ ਵੱਲੋਂ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਆ ਮੁਹੱਲਾ ਕਲੀਨਿਕ ਖੋਲ੍ਹੇ ਆ ਜਦੋਂ ਮੈਂ ਮੁਹੱਲਾ ਕਲੀਨਿਕ ਜਿੱਥੇ ਖੋਲ੍ਹ ਕੇ ਹੰਡਿਆਏ ਇੱਥੇ ਬਰਨਾਲੇ ਲੋਕਾਂ ਦਾ ਚਾਅ ਨਹੀਂ ਸੀ ਜਿਹੜਾ ਚੱਕਿਆ ਜਾਂਦਾ ਅਤੇ ਹੁਣ ਵੀ ਅਸੀਂ ਇੱਥੇ ਬਰਨਾਲੇ ਸਾਡੇ ਕਹਿ ਲਓ ਵੀ ਨਾਨਕਸਰ ਮੁਹੱਲਾ ਹੈਗਾ ਹੈ ਨਾ ਜਿੱਥੇ ਨਾਲ ਸਾਡੇ ਇੱਥੇ ਉੱਥੇ ਆਉਣ ਵਾਲੇ ਸਮੇਂ 'ਚ ਮੁਹੱਲਾ ਕਲੀਨਿਕ ਖੋਲ੍ਹ ਰਹੇ ਹਾਂ ਸੇਖਾ ਰੋਡ 'ਤੇ ਮੁਹੱਲਾ ਕਲੀਨਿਕ ਖੋਲ੍ਹ ਰਹੇ ਹਾਂ ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਲੋਕਾਂ ਨੂੰ ਪਤਾ ਵੀ ਖੋਲ੍ਹੂ ਤਾਂ ਉਹੀ ਜਿਹਦੀ ਸਰਕਾਰ ਹੈ ਅਤੇ ਸਾਡਾ ਇਹ ਏਜੰਡਾ ਵੀ ਹੈ ਇਸੇ ਕਰਕੇ ਲੋਕਾਂ ਨੇ ਪਿਛਲੇ 2.5 ਸਾਲ 'ਚ ਫਰਕ ਦੇਖਿਆ ਵੀ ਭਾਈ ਇੰਨੇ ਪੈਸੇ ਤਾਂ ਹੀ ਆਏ ਜੇ ਸਰਕਾਰ ਦਾ ਬੰਦਾ ਜਿੱਤਿਆ ਸੀ ਨਹੀਂ ਪਹਿਲਾਂ ਨਹੀਂ ਕਦੇ ਆਏ ਆ ਤੁਸੀਂ ਧਨੌਲੇ ਜਾ ਕੇ ਸਰਵੇ ਕਰਿਓ ਮੈਂ ਨਹੀਂ ਤੁਸੀਂ ਆਪ ਉੱਥੇ ਸ਼ਹਿਰ 'ਚ ਜਾਇਓ ਅਤੇ ਉਹਨਾਂ ਨੂੰ ਪੁੱਛੋ ਵੀ ਪਿਛਲੇ 5 ਸਾਲ 'ਚ 25 ਵੀ ਤੁਹਾਨੂੰ ਧਨੌਲਿਆਂ ਨੂੰ ਦਿੱਤੀ ਕਿਸੇ ਸਰਕਾਰ ਨੇ ਠੀਕ ਹੈ ਅਤੇ ਇੱਕੋ ਝਟਕੇ 'ਚ 25 ਕਰੋੜ ਰੁਪਇਆ ਧਨੌਲੇ ਦੀ ਇਕੱਲੀ ਡਿਵੈਲਪਮੈਂਟ ਲਈ ਜਿਹੜਾ ਉੱਥੋਂ ਦੇ ਸ਼ਹਿਰ ਦੇ ਲਈ ਕਹਿ ਲਓ ਕਸਬੇ ਦੇ ਲਈ ਦਿੱਤਾ 16 ਕਰੋੜ ਰੁਪਇਆ ਟਰੀਟਮੈਂਟ ਪਲਾਂਟ ਲਈ ਉਹ 25 ਕਰੋੜ ਤੋਂ ਅਲੱਗ ਹੈ ਠੀਕ ਹੈ 2 ਕਰੋੜ ਰੁਪਇਆ ਹੋਸਪਿਟਲ 'ਤੇ ਲੱਗ ਰਿਹਾ ਤਕਰੀਬਨ 4 ਕਰੋੜ ਦਾ ਜਿਹੜਾ ਉੱਥੇ ਤਹਿਸੀਲ ਆ ਉਹ ਬਣ ਰਿਹਾ ਅਤੇ ਸਾਰਾ ਕੁਛ ਇਹ 25 ਕਰੋੜ ਤੋਂ ਅਲੱਗ ਹੈ ਹੈ ਨਾ ਜੇ ਸਾਰਾ ਮਨਾ ਲਈ ਤਾਂ ਤਕਰੀਬਨ 50 ਕਰੋੜ ਰੁਪਇਆ ਧਨੌਲੇ ਦਾ ਹੈਗਾ ਜਿਹਦੇ 'ਚ ਮੈਰਿਜ ਪੈਲਸ ਉੱਥੇ ਬਣ ਰਹੇ ਹੈ ਲਾਇਬ੍ਰੇਰੀ ਬਣ ਰਹੀ ਹੈ ਅਤੇ ਗਰਾਊਂਡ ਲਈ 1 ਕਰੋੜ ਰੁਪਇਆ ਅਸੀਂ ਅਲੱਗ ਦਿੱਤਾ ਸੋ ਇੰਨੇ ਪੈਸੇ ਮਤਲਬ ਕਿ ਕਿਸੇ ਸਰਕਾਰ 'ਚ ਨਹੀਂ ਆਏ ਮੈਂ ਤਾਂ ਕੱਲ੍ਹ ਧਨੌਲੇ ਜਾ ਕੇ ਉੱਥੇ ਵੀ ਕਿਹਾ ਮੈਂ ਕਿਹਾ ਦੇਖੋ ਮੈਂ ਹੱਥ ਜੋੜ ਕੇ ਲੋਕਾਂ ਨੂੰ ਬੇਨਤੀ ਕੀਤੀ ਹੈ ਮੈਂ ਕਿਹਾ ਵੀ ਮੈਂ ਨਹੀਂ ਕਹਿੰਦਾ ਸਾਨੂੰ ਵੋਟ ਪਾਓ ਪਰ ਇੱਕੋ ਬੇਨਤੀ ਹੈ ਜੇ ਤਾਂ ਸਾਡੀ ਸਰਕਾਰ 'ਚ ਦੂਜੀਆਂ ਸਰਕਾਰਾਂ ਨਾਲੋਂ 10 ਗੁਣਾ ਵੱਧ ਪੈਸੇ ਆਇਆ ਠੀਕ ਤਾਂ ਸਾਨੂੰ ਵੋਟ ਪਾਓ ਜੇ ਦੂਜੀਆਂ 'ਚ 10ਵਾਂ ਹਿੱਸਾ ਵੀ ਨਹੀਂ ਆਏ ਤਾਂ ਫਿਰ ਭਾਈ ਕਾਂਗਰਸ ਵਾਲੇ ਕਿਹੜੇ ਉਹਨੂੰ ਜਾ ਕੇ ਵੋਟਾਂ ਨੇ ਜਿਹੜੀਆਂ ਮੰਗ ਰਹੇ ਆ ਜਾਂ ਹੋਰ ਜਿਹੜੇ ਪਾਰਟੀਆਂ ਵਾਲੇ ਸੋ ਅਸੀਂ ਪਹਿਲੀ ਇੱਦਾਂ ਦੀ ਪਾਰਟੀ ਹੈ ਜਿਹਦੇ ਵਰਕਰਾਂ 'ਚ ਲੋਕਾਂ 'ਚ ਜਾ ਕੇ ਕਹਿਣ ਦੀ ਇਹ ਹਿੰਮਤ ਹੈ ਵੀ ਭਾਈ ਇੰਨੇ ਪੈਸੇ ਪਿੰਡ ਨੂੰ ਦਿੱਤੇ ਆ ਠੀਕ ਹੈ ਇੰਨੇ ਪੈਸੇ ਤੁਹਾਡੇ ਵਾਰਡ ਨੂੰ ਦਿੱਤੇ ਆ ਇੰਨੇ ਪੈਸੇ ਸ਼ਹਿਰ ਨੂੰ ਦਿੱਤੇ ਆ ਅਸੀਂ ਸ਼ਹਿਰ ਨੂੰ ਸੁੰਦਰ ਬਣਾਇਆ ਸਫਾਈ ਕਰਾਈ ਆ
ਤੇ ਸਾਨੂੰ ਜਿਹੜੀਆਂ ਵੋਟਾਂ ਪਾਓ ਤੇ ਲੋਕ ਵੀ ਇਸ ਗੱਲ ਨੂੰ ਸਮਝਦੇ ਆ ਵੀ ਜਦੋਂ ਪਹਿਲੇ 2.5 ਸਾਲਾਂ 'ਚ ਇੰਨੇ ਪੈਸੇ ਆਇਆ ਸਰਕਾਰ ਦਾ ਬੰਦਾ ਜਿੱਤੂਗਾ ਤਾਂ 2.5 ਸਾਲਾਂ 'ਚ ਹੋਰ ਵੀ ਜਿਹੜੀ ਡਿਵੈਲਪਮੈਂਟ ਹੈ ਆਪਣੇ ਆਪ ਜਿਹੜੀ ਆ ਹੋਊਗੀ। ਨਹੀਂ ਇੱਥੇ ਵਿਰੋਧੀ ਧਿਰ ਦੇ MLA ਦਾ ਤਾਂ ਇਹੀ ਕਹਿ ਕੇ ਸਰਦਾ ਰਿਹਾ ਵੀ ਜੇ ਅਸੀਂ ਕਰੀਏ ਸਾਡੀ ਕਿਹੜਾ ਸਰਕਾਰ ਹੈ। ਸੋ ਲੋਕ ਜਿਹੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਕਿਉਂਕਿ ਅਸੀਂ ਪਹਿਲਾਂ ਵੀ ਡਿਲੀਵਰ ਕਰਕੇ ਦਿਖਾਇਆ 2.5 ਸਾਲਾਂ ਦੇ ਵਿੱਚ, ਬਾਕੀ ਜ਼ਿਮੀਦਾਰ ਆਪ ਖੁਸ਼ ਨੇ ਵੀ ਭਾਈ ਸਾਨੂੰ ਮੁਫ਼ਤ ਬਿਜਲੀ, ਭੁੱਲ ਹੀ ਗਏ ਵੀ ਕਿਤੇ ਰਾਤ ਨੂੰ ਵੀ ਖੇਤ ਜਾਈਦਾ ਹੁੰਦਾ, ਨਹਿਰੀ ਪਾਣੀ ਤੋਂ ਖੁਸ਼ ਨੇ, ਬਾਕੀ ਸਾਰੇ ਸ਼ਹਿਰ ਦੇ ਜਿਹੜੇ ਲੋਕ ਹੈ 600 ਯੂਨਿਟ ਬਿਜਲੀ ਤੋਂ ਖੁਸ਼ ਨੇ, ਹਰੇਕ ਦਾ ਬਿੱਲ ਹੈ ਜਿਹੜਾ ਉਹ 0 ਆਉਂਦਾ। ਸੋ ਇਹਨਾਂ ਗੱਲਾਂ ਦਾ ਲੋਕਾਂ ਦੇ ਵਿੱਚ ਅਸਰ ਹੈ, ਲੋਕਾਂ ਦੇ ਵਿੱਚ ਡਿਵੈਲਪਮੈਂਟ ਦਾ ਪ੍ਰਭਾਵ ਹੈ ਤੇ ਲੋਕ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਇਹ ਵੱਡੀ ਲੀਡ ਦੇ ਨਾਲ ਜਿਤਾਉਣਗੇ। ਦੂਜੇ ਉਮੀਦਵਾਰਾਂ ਦੀ ਗੱਲ ਕਰ ਲਈਏ, ਕਾਂਗਰਸ ਦੇ ਕਾਲਾ ਢਿੱਲੋਂ ਦੇ ਜੇਕਰ ਅਸੀਂ ਕੇਵਲ ਢਿੱਲੋਂ ਦਾ ਜ਼ਿਕਰ ਕਰ ਲਈਏ ਜਿਹੜੇ ਹੁਣ ਕਾਂਗਰਸ ਤੋਂ ਉੱਧਰ ਭਾਜਪਾ ਚਲੇ ਜਾਂਦੇ ਨੇ, ਚਲੋ ਮੈਦਾਨ ਉਹੀ ਹੈ ਉਹਨਾਂ ਲਈ ਵੀ, ਪਰ ਉਹ ਪਾਰਟੀ ਬਦਲ ਕੇ ਟੀਮ ਬਦਲ ਕੇ ਖੇਡਦੇ ਹੋਏ ਨਜ਼ਰ ਆ ਰਹੇ ਨੇ, ਪਰ ਉਹ ਲਗਾਤਾਰ ਖਾਸ ਤੌਰ 'ਤੇ ਦੋਵੇਂ ਜਣੇ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ, ਸਿਰਫ਼ ਤੇ ਸਿਰਫ ਕੇਂਦਰ ਦੇ ਨਾਲ ਜਾਣਬੁੱਝ ਕੇ ਅੱਡਾ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਕੋਈ ਪੈਸਾ ਪੰਜਾਬ 'ਚ ਆਇਆ ਤਾਂ ਕੇਂਦਰ ਦੀਆਂ ਸਕੀਮਾਂ ਦਾ ਆਇਆ, ਨਾਮ ਆਪਦੇ ਲਾ ਲਿਆ। ਇਹਦਾ ਸਾਰੇ ਲੋਕ ਜਾਣਦੇ ਆ, ਕੇਵਲ ਸਿੰਘ ਢਿੱਲੋਂ ਜੀ ਵੀ ਚਲੋ ਮੇਰੇ ਨਾਲੋਂ ਬਜ਼ੁਰਗ ਨੇ, ਮੇਰੇ ਪਿਤਾ ਸਮਾਨੇ ਸਤਿਕਾਰਯੋਗ ਨੇ, ਪਰ ਜਿੰਨੀ ਡਰਾਮੇਬਾਜ਼ੀ ਦੀ ਪੋਲੀਟਿਕਸ ਉਹ ਕਰਦੇ ਆ ਇਹ ਸਾਰੇ ਬਰਨਾਲੇ ਦੇ ਲੋਕ ਜਾਣਦੇ ਆ। ਤੁਸੀਂ ਦੇਖੋ ਵੀ ਜਦੋਂ ਕੋਈ ਵੀ ਇਲੈਕਸ਼ਨ ਆਉਂਦੀ ਹੈ ਉਹਨਾਂ ਛੋਟੇ ਛੋਟੇ ਜਿਹੜੇ ਇੱਕ ਲਿਫਾਫੇ ਜੇ ਆਪਣੀ ਫੋਟੋ ਵਾਲੇ ਛਪਾਉਂਦੇ ਆ ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਦਾਲ, ਥੋੜ੍ਹਾ ਜਿਹਾ ਆਟਾ, ਹੈ ਨਾ, ਥੋੜ੍ਹਾ ਜਿਹਾ ਜਿਹੜਾ ਖਾਣ ਵਾਲਾ ਸਮਾਨ 2 ਕੁ ਮਹੀਨੇ ਲੋਕਾਂ ਨੂੰ ਵੰਡਣ ਲੱਗ ਜਾਂਦੇ ਆ ਵੀ ਢਿੱਲੋਂ ਸਾਹਿਬ ਦੂਜੇ 5 ਸਾਲ ਲੋਕ ਉਹ ਕਿੱਥੋਂ ਖਾਂਦੇ ਆ, ਸਿਰਫ ਤੁਸੀਂ ਵੋਟਾਂ ਦੀ ਖਾਤਰ। ਠੀਕ ਹੈ, ਤੁਸੀਂ 20 ਤਰੀਕ ਤੋਂ ਬਾਅਦ ਕੀ ਆ ਕਿ ਇੱਥੇ ਜਿਹੜਾ ਆਟਾ ਤੁਸੀਂ ਡਰਾਮੇਬਾਜ਼ੀ ਕਰ ਰਿਹਾ ਵੰਡੋਗੇ, ਜਾਂ ਤੁਸੀਂ ਇਦੋਂ ਪਹਿਲਾਂ ਵੀ ਵੋਟਾਂ ਪਈਆਂ ਨੂੰ 2.5 ਸਾਲ ਹੋ ਗਏ, ਤੁਸੀਂ ਉਦੋਂ ਕਿੰਨੇ ਕੁ ਵੰਡਤੇ? ਤੁਸੀਂ ਸਿਰਫ ਵੋਟਾਂ ਤੋਂ 2 ਮਹੀਨੇ ਪਹਿਲਾਂ ਜਾ ਕੇ ਵੀ ਮੈਂ 1-1 ਕਹਿ ਲਓ ਵੀ ਜਿਹੜਾ 200-400 ਰੁਪਏ ਦਾ ਸਮਾਨ ਦੇ ਕੇ ਤੁਸੀਂ ਲੋਕਾਂ ਨੂੰ ਖਰੀਦਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰ ਰਹੇ ਹੋ। ਠੀਕ ਹੈ, ਸੋ ਕੇਵਲ ਤੇ ਕੇਵਲ ਜਿਹੜੀ ਨਾ ਇੱਕ ਛੋਟੀ ਰਾਜਨੀਤੀ, ਮਤਲਬ ਕਿ ਬੜੇ ਵੱਡੇ ਬੰਦੇ ਆ ਪਰ ਇੱਦਾਂ ਦੀ ਰਾਜਨੀਤੀ ਉਹ ਪਿਛਲੇ 15-20 ਸਾਲ ਤੋਂ ਕਰ ਰਹੇ ਆ, ਉਹਨਾਂ ਨੂੰ ਸਮਝ ਆਉਣਾ ਚਾਹੀਦਾ ਵੀ ਲੋਕ ਇਸ ਰਾਜਨੀਤੀ ਨੂੰ ਰਿਜੈਕਟ ਕਰ ਚੁੱਕਿਆ। ਜੇ ਰਿਜੈਕਟ ਨਾ ਕੀਤਾ ਹੁੰਦਾ ਤਾਂ ਤੁਹਾਨੂੰ ਲੋਕ ਕਿਉਂ 3 ਵਾਰੀ ਜਿਹੜੀ ਇਲੈਕਸ਼ਨ? ਉਹ ਤਾਂ ਕਹਿੰਦੇ ਆ ਕਿ ਬਰਨਾਲਾ ਚ ਸਭ ਤੋਂ ਪਹਿਲਾਂ ਕਮਲ ਦਾ ਫੁੱਲ ਖਿੜੇਗਾ, ਕਹਿੰਦਾ ਜਦੋਂ ਵੀ ਨਤੀਜਾ 23 ਤਰੀਕ ਨੂੰ ਆਉਣਾ ਸਭ ਤੋਂ ਪਹਿਲਾਂ ਕਮਲ ਦਾ ਫੁੱਲ ਜਿਹੜਾ ਬਰਨਾਲਾ ਚ ਖਿੜੇਗਾ ਤੇ ਬਰਨਾਲਾ ਭਾਜਪਾ ਦੇ 27 ਦਾ ਮਾਡਲ ਹੋਵੇਗਾ। ਇਹ ਭੁੱਲ ਜਾਓ, ਨਾ ਕਮਲ ਦਾ ਫੁੱਲ ਇੱਥੇ ਕਦੇ ਖਿੜਿਆ ਤੇ ਨਾ ਹੀ ਖਿੜੇਗਾ। ਢਿੱਲੋਂ ਸਾਹਿਬ ਜੀ ਸਦ ਕੇ ਆਪਦੇ ਆਪ ਨੂੰ ਖੁਸ਼ ਕਰਨ ਲਈ ਕੁਛ ਕਹੀ ਜਾਣ, ਉਹ 23 ਤਰੀਕ ਨੂੰ ਲੱਗ ਜੂ, ਸਭ ਨੂੰ ਪਤਾ ਕੋਈ ਮੀਟਿੰਗ ਕਰਨ ਦਾ ਬੰਦਾ ਨਹੀਂ ਚਾਹੁੰਦਾ ਉਹਨਾਂ ਨੂੰ। ਠੀਕ ਹੈ, ਲੋਕਾਂ ਦੇ ਘਰਾਂ 'ਚ ਜਾ ਕੇ 2-2, 4-4 ਬੰਦਿਆਂ ਨੂੰ ਇਕੱਠੇ ਕਰਕੇ ਮੀਟਿੰਗਾਂ ਕਰ ਰਹੇ ਆ ਪਿੰਡਾਂ 'ਚ, ਜਿਹੜੇ ਉਹਨਾਂ ਦੇ ਜਾਂਦੇ ਆ ਵਿਚਾਰੇ ਉਹ ਆਟੋ ਵਾਲੇ ਜਿਹੜੇ ਪ੍ਰਚਾਰ ਕਰਨ ਲਈ, ਉਹ ਵੀ ਡਰਦੇ ਪਿੰਡ ਦੇ ਅੰਦਰ ਨਹੀਂ ਵੜਦੇ ਕੋਈ ਪਿੱਛੇ ਨਾ ਪੈ ਜੇ, ਹੈ ਨਾ, ਕਿਉਂਕਿ ਉਹਨਾਂ ਦੇ ਵਿਚਾਰਿਆਂ ਨੇ ਪੈਸੇ ਲੈ ਕੇ ਉਹਨਾਂ ਦਾ ਕਾਰੋਬਾਰ ਹੈ ਉਹ ਕਰ ਰਹੇ ਆ, ਜਿਹੜੇ ਆਟੋ ਵਾਲਾ ਜਿਹਨਾਂ ਦੇ ਸਪੀਕਰ ਲੱਗੇ ਹੋਏ ਆ, ਪਰ ਉਹ ਪਿੰਡ ਦੇ ਡਰ ਦੇ ਅੰਦਰ ਨਹੀਂ ਜਾਂਦੇ। ਅੱਜ ਮੈਂ ਇੱਥੇ ਸੰਘੇੜੇ ਪਿੰਡ 'ਚ ਮੀਟਿੰਗ ਰੱਖੀ ਹੋਈ ਸੀ, ਉੱਥੇ ਉਹ ਦੂਰੋਂ ਹੀ ਮੁੜ ਗਿਆ, ਉਹ ਕਹਿੰਦੇ ਜੀ ਇਹ ਭਾਜਪਾ ਦਾ ਕਹਿੰਦੇ ਆਟੋ ਜਿਹੜਾ ਪਿੰਡ 'ਚ ਨਹੀਂ ਆਉਂਦਾ, ਬਾਹਰੋਂ ਬਾਹਰ ਮੁੜ ਜਾਂਦਾ। ਠੀਕ ਹੈ, ਚਲੋ ਇਹ ਵਿਰੋਧ ਤਾਂ ਹਾਲਾਂਕਿ ਪਿੰਡਾਂ ਦੇ ਵਿੱਚ ਜ਼ਿਮੀਦਾਰ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਸਾਨ ਧਰਨੇ 'ਤੇ ਬੈਠੇ ਨੇ, ਤੁਹਾਡੀ ਸਰਕਾਰ ਦੇ ਖਿਲਾਫ਼ ਵੀ ਧਰਨਾ ਸੇਮ ਹੀ ਹੈ ਅਤੇ ਭਾਜਪਾ ਦੇ ਖਿਲਾਫ਼ ਵੀ ਧਰਨਾ ਸੇਮ ਹੀ ਆ, ਤੁਹਾਡੇ ਦਰਵਾਜ਼ੇ 'ਤੇ ਵੀ ਬੈਠੇ ਨੇ, ਜਗ੍ਹਾ ਜਗ੍ਹਾ ਉਹਨਾਂ ਨੇ ਲੀਡਰਾਂ ਦੇ ਘਰ ਘੇਰੇ ਨੇ, ਇਹਦਾ ਫਾਇਦਾ ਵਿਰੋਧੀ ਧਿਰ 'ਚ ਬੈਠੀ ਕਾਂਗਰਸ ਨੂੰ ਨਜ਼ਰ ਆ ਰਿਹਾ ਆ, ਕਿਤੇ ਨਾ ਕਿਤੇ ਲੱਗਦਾ ਵੀ ਡੈਂਟ ਪੈ ਰਿਹਾ। ਦੇਖੋ ਸਾਰਾ ਕੁਛ ਸਾਨੂੰ ਸਾਰਿਆਂ ਨੂੰ ਪਤਾ ਭਾਜਪਾ ਦੀ ਦੇਣ ਹੈ, ਸਿਰਫ ਵੋਟਾਂ ਦੀ ਖਾਤਰ ਉਹਨਾਂ ਨੇ ਪਹਿਲਾਂ ਤਾਂ ਬਾਈ ਇਲੈਕਸ਼ਨ ਡਿਲੇ ਕਰਵਾਈ। ਠੀਕ ਹੈ, ਨਹੀਂ ਹਰਿਆਣਾ ਨਾਲ ਹੋਣੀ ਸੀ ਵੀ ਸੀਜ਼ਨ ਦੇ ਵਿੱਚ ਲੈ ਕੇ ਜਾਵਾਂਗੇ। ਠੀਕ ਹੈ, ਤੇ ਫਿਰ ਅਸੀਂ ਮੰਡੀਆਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੇ, ਹੈ ਨਾ, ਆ ਸਾਰਾ ਕੁਛ ਜਿਹੜਾ ਰੌਲਾ ਜਿਹੜਾ ਉਹਨਾਂ ਦਾ ਕਰਵਾਇਆ ਹੋਇਆ ਸਿਰਫ ਇਲੈਕਸ਼ਨ ਦੇ ਮੱਦੇਨਜ਼ਰ। ਪਰ ਲੋਕ ਬੜੇ ਸਿਆਣੇ, ਉਹਨਾਂ ਨੂੰ ਪਤਾ ਵੀ ਕਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਵੀ ਕਿਸ ਤਰ੍ਹਾਂ ਸਰਕਾਰ ਪਿਛਲੇ ਜਦੋਂ ਤੋਂ ਸੀਜ਼ਨ ਚੱਲਿਆ ਦਿਨ ਰਾਤ ਆਪ ਲੱਗੀ ਹੋਈ ਹੈ ਵੀ ਸਾਰਾ ਜਿਹੜਾ ਸਮੂਦਲੀ ਜਿਹੜਾ ਤਾਂ ਕਿ ਪ੍ਰਕਿਰਿਆ ਨੂੰ ਸਾਰੀ ਨੂੰ ਚਲਾਇਆ ਜਾ ਸਕੇ। ਠੀਕ ਹੈ, ਜੇ ਕੋਈ ਅਸੀਂ ਕਹਿ ਲਓ ਵੀ ਕਿਸਾਨਾਂ ਦੇ ਉਲਟ ਹੁੰਦੇ ਤਾਂ ਅਸੀਂ ਵੀ ਦੂਜਿਆਂ ਵਾਂਗੂ ਸਿਰਫ ਵੋਟਾਂ ਦੇ ਨੇੜੇ ਬਿਜਲੀ ਦਿਆ ਕਰਦੇ, ਵੋਟਾਂ ਦੇ ਨੇੜੇ ਨਹਿਰੀ ਪਾਣੀ ਦਾ ਉਹ ਕਰਦੇ। ਇਹ ਸਾਰੇ ਕਿਸਾਨ ਜਦੋਂ ਪਿੰਡਾਂ ਜਾਓਗੇ ਨਾ, ਜਿਹੜੀ ਮਰਜ਼ੀ ਮੰਡੀ 'ਚ ਪੁੱਛ ਲਓ, ਕਿਹਾ ਵੀ ਲਾਈਟ ਤੁਹਾਨੂੰ ਆਉਂਦੀ ਰਹੀ ਹੈ? ਠੀਕ ਹੈ, ਘਰਾਂ ਵਾਲੀ ਬਿਜਲੀ ਵਾਂਗੂ ਮੋਟਰਾਂ ਵਾਲੀ ਕਿ ਨਹੀਂ ਆਉਂਦੀ ਰਹੀ? ਹੈ ਨਾ, ਪੁੱਛੋ ਵੀ ਭਾਈ ਕਦੇ ਕਿਸੇ ਸੀਜ਼ਨ 'ਚ ਪਹਿਲਾਂ ਦਿੱਕਤ ਆਈ? ਪੁੱਛੋ ਵੀ ਨਹਿਰੀ ਪਾਣੀ ਤੁਹਾਡੇ 40-40 ਸਾਲ ਬਾਅਦ ਆਇਆ ਕਿ ਨਹੀਂ ਆਇਆ? ਸੋ ਕਿਸਾਨ ਬੜੇ ਸਿਆਣੇ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਵੋਟਾਂ ਦੇ ਮੱਦੇਨਜ਼ਰ ਸਾਰੀ ਜਿਹੜੀ ਬੀਜੇਪੀ ਦੀ ਸਿਆਸਤ ਜਿਹੜੀ ਹੈ ਇਹ ਕੀਤੀ ਹੋਈ ਹੈ। ਅੱਛਾ, ਮੀਤ ਅਕਾਲੀ ਦਲ ਚੋਣ ਨਹੀਂ ਲੜ ਰਿਹਾ, ਕਮੀ ਖਟਕ ਰਹੀ ਹੈ, ਕਿਉਂਕਿ ਕਈ ਥਾਵਾਂ 'ਤੇ ਮੈਂ ਪੋਸਟਰ ਦੇਖੇ, ਕੀਤੂ ਜੀ ਤੁਹਾਡੀ ਘਾਟ ਮਹਿਸੂਸ ਹੋ ਰਹੀ ਹੈ, ਇੱਦਾਂ ਦੇ ਪੋਸਟਰ ਲੱਗੇ ਹੋਏ ਆ,
जे कीतू जी या अकाली दल कंपीटिशन च हुंदा तां किदां दा माहौल होना चाहिए सीगा? देखो मैं एवें कहां क्योंकि कीतू जी जिहड़े स्वर्गवासी ओह इत्थों इंडिपेंडेंट जी 24,000 वोट ते जिते सी, जे लोग उहनां नूं प्यार करदे सी, लोकां च उहनां दा असर सूख सी, ताइयों बंदा कोई इंडिपेंडेंट इन्नी वोट जिहड़ी है ओह लैके जांदा। सो हजे भी कई पक्के परिवार पिंडां दे विच हैगे आ, इहदे च कोई दो राय वाली गल नहीं, जिहड़े 30-30 साल तों कह लो वी कीतू परिवार दे नाल जुड़े होए आ। हुण इह जरूर सी वी जे अकाली दल इलैक्शन लड़दा तां जरूर समीकरण ते जिहड़ा फर्क है ओह पैंदा। हुण देखदे आ वी ओह जिहड़ी वोट है जिहड़ी अकाली दल वाली जिहड़ी पक्की वोट है, अकाली दल नाल की जिहड़ी मैं कहूंगा कीतू जी की जिहड़ी पक्की वोट है वो किधर जाती है, पर उहदे चों वी बहुते जिहड़े मेहनती किरती काम वाले बंदे आ, ते मैनूं लगदा वी उह कह लो आइडियोलॉजिकली आम आदमी पार्टी नूं ही पसंद करनगे, क्योंकि कम्मां नूं देख के मैनूं लगदा वी भाई बड़े लोकां दी शमूलियत हो रही है। भाजपा दे लीडर बहुत बीते दिनी तुहाडे नाल रले ने, उह जिहड़े मास्टर स्ट्रोक ने तुहानूं लगदा है वी होर वधावा देणगे वोटां दे विच जिहड़े तुहाडे रिकॉर्ड बणाए होए? देखो जी क्योंकि धीरज जी कह लो भी उन्हां परिस्थितियां दे विच 10,000 वोट 2022 दे विच लैंदे, ठीक है वो कोई भाजपा दी नहीं, उन्हां दी आप दी उहदे चों बहुत ही जिहड़ी निजी जिहड़ी वोट है, शहर च असर सूक है, ते जिद्दण दे उह ज्वाइन कीते है हना, ते नीरज जी वाहिगुरू पाल जी धरोले तों अकाली दल तों, उन्हां सारिआं दा शहर दे विच प्रभाव है, ते शहर च इस गल दी चर्चा चल रही है वी भाई इन्हां दे आउण नाल शहर च जिहड़ी हवा जिहड़ी है उह लगातार आम आदमी पार्टी दे वल जिहड़ी तब्दील है उह हो रही है। सो वेव जिहड़ी है शहर दे विच आम आदमी पार्टी दी पिंडां च चल रही है, ते लोक ते मैं अज भी जोधपुर जाके आया, मैं संघीड़े जाके आया, मैनू सारे बजुर्गां ने भी ये गल कही भी काका जो भाई तेरी सरकार ने तू काम कीते 2.5 साल असीं उन्हां करके वोट पाउणी आ। कईआं ने ते इह वी कहा जोधपुर, कहिंदे सी अज तक झाड़ू नूं वोटां नहीं सी पाईआं, पर थोड़े काम देख के ठीक जो साडे पिंड तुसीं पैसे दित्ते आ ਉਹਨਾਂ ਕਰਕੇ ਅੱਜ ਕਿਸੇ ਪਹਿਲੀ ਵਾਰ ਵੋਟ ਜਿਹੜੀ ਆਮ ਆਦਮੀ ਪਾਰਟੀ ਨੂੰ ਪਾਉਣੀ। ਪਰ ਮੀਤ ਕੁਝ ਸਵਾਲ ਨੇ ਜਿਹੜੇ ਵਿਵਾਦ ਵੀ ਨੇ, ਤੁਹਾਡੀ ਪਾਰਟੀ 'ਚ ਉੱਠੀਆਂ ਬਗਾਵਤੀ ਸੁਰਾਂ ਵੀ ਨੇ। ਸਭ ਤੋਂ ਪਹਿਲਾਂ ਸਵਾਲ ਤਾਂ ਹਰਿੰਦਰ ਧਾਲੀਵਾਲ ਦੀ ਟਿਕਟ 'ਤੇ ਉੱਠਦਾ, ਕਹਿੰਦੇ ਮੀਤ ਨੇ ਆਪਦੀ ਮਾਸੀ ਦੇ ਮੁੰਡੇ ਨੂੰ ਟਿਕਟ ਦਵਾ ਤੀ, ਪਰਿਵਾਰਵਾਦ 'ਚ ਪੈ ਗਏ। ਸੁਰਖਾਬ ਜੀ 4 MLA ਆ ਜਿਹੜੇ MP ਬਣੇ, ਠੀਕ ਹੈ, ਅਤੇ ਪਹਿਲਾਂ ਨਹੀਂ, ਇਸ ਤੋਂ ਪਹਿਲਾਂ ਵੀ ਜਦੋਂ ਕੋਈ MLA MP ਬਣਦਾ ਨਾ ਉਹ ਹਮੇਸ਼ਾ ਕੋਸ਼ਿਸ਼ ਕਰਦਾ ਵੀ ਆਪਦੀ ਘਰ ਵਾਲੇ ਦੀ ਟਿਕਟ ਦਵਾਏ ਆਪਦੇ ਮੁੰਡੇ ਨੂੰ। ਐਤਕੀ ਵੀ ਕਾਂਗਰਸ ਦੀ ਗੱਲ ਕਰ ਰਹੇ ਹੋ ਤੁਸੀਂ? ਨਹੀਂ, ਰਾਜਾ ਵੜਿੰਗ ਜੀ ਜਿੱਤੇ ਘਰ ਵਾਲੇ ਨੂੰ ਟਿਕਟ ਦਿੱਤੀ, ਠੀਕ ਹੈ, ਸੁਖਜਿੰਦਰ ਦਾਵਾ ਜਿੱਤੇ ਘਰ ਵਾਲੇ ਨੂੰ ਟਿਕਟ ਮਿਲੀ, ਸਾਡੇ ਵੀ ਜਿਹੜੇ ਚੱਬੇਵਾਲ ਸਾਹਿਬ ਉਹਨਾਂ ਦੇ ਸਪੁੱਤਰ ਨੂੰ ਜਿਹੜੀ ਟਿਕਟ ਦਿੱਤੀ ਗਈ। ਇਕੱਲਾ ਮੈਂ ਹਾਂ ਜਿਹਦੇ ਨਾਲ ਪਰਿਵਾਰ ਨਾਲ ਰਿਸ਼ਤੇਦਾਰ ਨੂੰ ਜਿਹੜੀ ਟਿਕਟ ਹੈ ਉਹ ਦਿੱਤੀ ਗਈ ਹੈ। ਮੈਨੂੰ ਦੱਸੋ, ਮੈਂ ਪਾਰਟੀ ਦਾ 2 ਵਾਰ ਦਾ MLA MP ਹਾਂ, ਜੇ ਮੈਂ ਘਰ ਵਾਲੀ ਟਿਕਟ ਲੈਣੀ ਹੁੰਦੀ ਮੈਨੂੰ ਕੋਈ ਮਨਾ ਕਰਦਾ ਸੀ? ਨਾਮ ਦਿੱਤਾ, ਸੁਜੈਸਟ ਕੀਤਾ ਸੀ? ਨਹੀਂ, ਬਿਲਕੁਲ ਨਹੀਂ, ਮੈਨੂੰ ਕੋਈ ਮਨਾ ਕਰਦਾ ਸੀ, ਠੀਕ ਹੈ, ਜੇ ਮੈਂ ਪਾਰਟੀ ਨੂੰ ਕਹਿ ਦਿੰਦਾ ਹੈ ਨਾ ਵੀ ਭਾਈ ਜਦੋਂ ਦੂਜਿਆਂ ਨੂੰ ਮਿਲੀ ਆ ਤਾਂ ਮੈਨੂੰ ਮਿਲ ਸਕਦੀ ਸੀ, ਠੀਕ ਹੈ, ਪਰ ਮੈਨੂੰ ਇਹ ਲੱਗਿਆ, ਮੈਂ ਸੱਚ ਜਾਣ ਕੇ ਕਹਿਣਾ ਵੀ ਇਹ ਬਰਨਾਲੇ ਦੇ ਲੋਕਾਂ ਦੇ ਨਾਲ ਇਨਸਾਫ ਨਹੀਂ ਹੋਊਗਾ, ਕਿਉਂਕਿ ਦੇਖੋ ਮੈਂ MP ਹਾਂ, ਮੇਰੇ 'ਤੇ 16 ਲੱਖ ਵੋਟਰ ਹੈ, ਠੀਕ ਹੈ, ਜਿਨ੍ਹਾਂ ਦਾ ਬੋਝ ਹੈ 2.5 ਲੱਖ ਵੋਟਾਂ 'ਤੇ ਮੈਨੂੰ ਜਿਤਾਇਆ। ਅੱਗੇ ਜਦੋਂ ਮੈਂ ਇਕੱਲਾ MLA ਹੁੰਦਾ ਸੀ ਮੇਰੇ ਕੋਲ ਬਰਨਾਲੇ ਦੇ ਲੋਕ ਆਉਂਦੇ ਸੀ, ਬਿਲਕੁਲ, ਮੈਂ ਮਿਲ ਲੈਂਦਾ ਸੀ ਆਸਾਨੀ ਨਾਲ, ਮੈਨੂੰ ਮਿਲ ਵੀ ਲੈਂਦੇ ਸੀ। ਹੁਣ ਹਾਲਾਂਕਿ ਕਈ MP ਤੁਸੀਂ ਪੰਜਾਬ 'ਚ ਪਤਾ ਕਰ ਲਓ 6-6 ਮਹੀਨੇ ਆਪਦੇ ਹਲਕੇ 'ਚ ਨਹੀਂ, ਠੀਕ ਹੈ, ਮੈਂ ਹਰੇਕ ਹਫ਼ਤੇ 2-3 ਦਿਨ ਵੀਕਐਂਡ 'ਤੇ ਬਰਨਾਲੇ ਜਿਹੜਾ ਬੈਠਦਾ ਲੋਕਾਂ ਨੂੰ ਮਿਲਦਾ, ਪਰ ਉਦੋਂ ਜਦੋਂ ਮੈਂ ਬੈਠਦਾ ਹੁਣ ਇਕੱਲੇ ਬਰਨਾਲੇ ਵਾਲੇ ਨਹੀਂ, ਲਹਿਰੇ ਵਾਲੇ ਵੀ ਆਉਂਦੇ ਆ, ਮਲੇਰਕੋਟਲੇ ਵਾਲੇ ਵੀ ਆਉਂਦੇ ਆ, ਜੜਵੇ ਵਾਲੇ ਵੀ ਆਉਂਦੇ ਆ, ਠੀਕ ਹੈ, 1,000-1,000 ਬੰਦਾ ਦਫ਼ਤਰ ਆ ਜਾਂਦਾ, ਅਤੇ ਕਈ ਵਾਰੀ ਬਰਨਾਲੇ ਦੇ ਬੰਦੇ ਨੂੰ ਵੀ ਮੈਨੂੰ ਮਿਲਣ ਲਈ 6-6 ਘੰਟੇ ਜਿਹੜੀ ਵੇਟ ਹੈ ਉਹ ਕਰਨੀ ਪੈਂਦੀ ਹੈ, ਕਿਉਂਕਿ ਅੰਦਰ ਲਾਈਨਾਂ ਹੀ ਲੰਬੀਆਂ ਲੱਗ ਜਾਂਦੀਆਂ। ਅਤੇ MLA ਨੂੰ ਦੱਸਦੀ ਕਿਹੜੀ ਲੋਕ ਚਾਹੁੰਦੇ ਆ ਵੀ ਭਾਈ ਸਾਰਾ ਦਿਨ ਸਾਡੇ ਫੋਨ 'ਤੇ ਅਵੇਲੇਬਲ ਰਹੇ, ਜਦੋਂ ਸਾਨੂੰ ਜ਼ਰੂਰਤ ਪਵੇ ਉਦੋਂ ਮਿਲੇ। ਹੁਣ ਜੇ ਮੈਂ ਘਰ ਵਾਲੀ ਨੂੰ ਟਿਕਟ ਦਵਾ ਕੇ MLA ਬਣਾ ਲੈਂਦਾ ਤਾਂ ਮਿਲਣਾ ਤਾਂ ਲੋਕਾਂ ਨੂੰ ਮੈਨੂੰ ਹੀ ਪੈਂਦਾ ਨਾ, ਤਾਂ ਕਿਵੇਂ ਮੈਂ ਬਰਨਾਲੇ ਦੇ ਲੋਕਾਂ ਦੀਆਂ ਉਮੀਦਾਂ 'ਤੇ ਪਰਿਵਾਰਵਾਦ ਦਾ ਸ਼ਬਦ ਜੁੜ ਗਿਆ ਮੀਤੋ। ਇਸੇ ਕਰਕੇ ਮਤਲਬ ਕਿ ਮੈਂ ਆਪਣੇ ਪਰਿਵਾਰ ਲਈ ਟਿਕਟ ਨਹੀਂ ਮੰਗੀ, ਇਸੇ ਕਰਕੇ ਕਿਹਾ ਵੀ ਟਿਕਟ ਪਾਰਟੀ ਦੇ ਕਿਸੇ ਪੁਰਾਣੇ ਸਾਥੀ ਨੂੰ ਦਿੱਤੀ ਜਾਵੇ। ਹਰਿੰਦਰ ਨੂੰ ਸਾਡੇ ਸਾਰੇ ਵਰਕਰ ਜਾਣਦੇ, ਪਿਛਲੇ 12 ਸਾਲ ਤੋਂ ਪਾਰਟੀ ਲਈ ਜਿਹੜਾ ਕੰਮ ਕੀਤਾ, ਮਿਹਨਤ ਕੀਤੀ ਹੈ, ਹਾਂ ਠੀਕ ਹੈ ਮੇਰਾ ਦੋਸਤ ਜ਼ਰੂਰ ਹੈ, ਕੀ ਦੋਸਤ ਹੋਣਾ ਕਿਸੇ ਨੂੰ ਇਸ ਕਰਕੇ ਨੁਕਸਾਨ ਹੋ ਜਾਵੇ ਵੀ ਭਾਈ ਇਹਦਾ ਇਹ ਦੋਸਤ ਇਹਨੂੰ
ਟਿਕਟਾਂ ਦਿਓ। ਦੋਸਤਾਂ ਮੇਰੇ ਸਾਰੇ ਹੀ ਆ, ਠੀਕ ਹੈ। ਦੋਸਤਾਂ ਮੇਰਾ ਗੁਰਦੀਪ ਸਿੰਘ ਬਾਠ ਵੀ ਸੀ, ਠੀਕ ਹੈ। ਦੋਸਤਾਂ ਪਰ ਟਿਕਟ ਨਹੀਂ ਮਿਲੀ ਉਹਨਾਂ ਨੂੰ, ਉਹਨਾਂ ਨੂੰ ਟਿਕਟ ਨਹੀਂ ਮਿਲੀ, ਕਹਿੰਦੇ ਦਾਅਵੇਦਾਰ ਮੈਂ ਸੀ, ਹੱਕਦਾਰ ਮੈਂ ਸੀ। ਨਹੀਂ ਚਲੋ, ਇਹ ਉਹਨਾਂ ਦਾ, ਅਸੀਂ ਤਾਂ ਉਹਨਾਂ ਨੂੰ ਬਹੁਤ ਸਤਿਕਾਰ ਦਿੱਤਾ, ਇੱਕ ਨਹੀਂ ਦੋ ਵਾਰੀ ਜ਼ਿਲ੍ਹਾ ਪ੍ਰਧਾਨ ਲਾਏ, ਹੈ ਨਾ, ਪਲੈਨਿੰਗ ਬੋਰਡ ਦੀ ਚੇਅਰਮੈਨ ਨਹੀਂ ਦਿੱਤੀ। ਜੇ ਕੋਈ ਇੱਦਾਂ ਦੀ ਮੈਲ ਹੁੰਦੀ ਜਾਂ ਕੋਈ ਉਹ ਹੁੰਦੀ ਤਾਂ ਇੰਨਾ ਕੁਛ ਉਹਨਾਂ ਨੂੰ ਕਦ ਲਈ, ਉਹਨਾਂ ਨੂੰ ਪਤਾ, ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਮੈਂ ਹੀ ਲਗਵਾਇਆ ਸੀ, ਹੈ ਨਾ। ਚਲੋ ਮੈਨੂੰ ਨਹੀਂ ਪਤਾ, ਫਿਰ ਵੀ ਮੈਂ ਕਦੇ ਸੁਰਖਾਵ ਜੀ ਕਦੇ ਹੇਠਲੇ ਪੱਧਰ ਦੀ ਰਾਜਨੀਤੀ ਨਹੀਂ ਕੀਤੀ, ਅਤੇ ਮੈਂ ਉਹਨਾਂ ਨੂੰ ਵੀ ਕਹੂੰਗਾ ਵੀ ਇੱਕ ਵਾਰੀ ਆਪਦੇ ਨਾ ਅੰਦਰ ਝਾਤੀ ਮਾਰ ਕੇ ਦੇਖਣ ਵੀ ਉਹ ਕੀ ਬਿਆਨਬਾਜ਼ੀ ਜਿਹੜੀ ਹੈ ਉਹ ਕਰ ਰਹੇ ਹੈ, ਹੈ ਨਾ। ਵੀ ਜੋ ਚਲੋ ਇੱਕ ਹਮਦਰਦੀ ਲੋਕਾਂ ਦੀ ਹੁੰਦੀ ਹੈ, ਹਮਦਰਦੀ ਵੋਟ ਕੈਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਗੁਰਦੀਪ ਬਾਠ ਵੱਲੋਂ। ਚਲੋ ਦੇਖੋ, ਜਦੋਂ ਬੰਦਾ ਹੁਣ ਇਲੈਕਸ਼ਨ 'ਚ ਕੁੱਦ ਜਾਂਦਾ ਤਾਂ ਉਹ ਹਰ ਤਰ੍ਹਾਂ ਦੇ ਹੱਥ ਕੰਡੇ ਅਪਣਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰਦਾ, ਹੈ ਨਾ। ਚਲੋ ਉਹ ਆਪਦੀ, ਉਹਨਾਂ ਦੀ ਸਟ੍ਰੈਟਜੀ ਹੈ ਵੀ ਭਾਈ ਕਿਸ ਤਰ੍ਹਾਂ ਉਹ ਕਰਨਾ, ਅਤੇ ਸਾਡੀ ਆਪਦੀ ਹੈ, ਕਾਂਗਰਸ ਦੀ ਆਪਦੀ ਹੈ, ਬੀਜੇਪੀ ਦੀ ਆਪਦੀ ਹੈ। ਪਰ ਲੋਕ ਬੜੇ ਸਿਆਣੇ ਆ, ਅਤੇ ਲੋਕ ਸਾਰੇ ਮੀਤ ਦੇ ਕਿਰਦਾਰ ਨੂੰ ਜਾਣਦੇ ਆ, ਮੀਤ ਦੇ ਕਰੈਕਟਰ ਨੂੰ ਜਾਣਦੇ ਆ। ਮੀਤ ਕਿਹੜਾ ਕੋਈ ਨਵਾਂ ਆਇਆ, ਹੈ ਨਾ। ਮੀਤ ਨੂੰ ਲੋਕਾਂ ਨੇ ਤਿੰਨ ਵਾਰੀ ਜਿਤਾਇਆ, ਅਤੇ ਮੀਤ ਨੇ ਹਮੇਸ਼ਾ ਇੱਕੋ ਵਾਅਦਾ ਕੀਤਾ ਵੀ ਜ਼ਿੰਦਗੀ 'ਚ ਮੇਰੇ ਕਿਸੇ ਵੋਟਰ ਨੂੰ ਕਦੇ ਮੀਤ ਕਰਕੇ ਕਦੇ ਜ਼ਿੰਦਗੀ 'ਚ ਸ਼ਰਮਿੰਦਗੀ ਨਹੀਂ ਝੱਲਣੀ ਪਊਗੀ। ਮੀਤ ਨੂੰ ਵੋਟਾਂ ਪਾਈਆਂ ਸੀ, ਅਤੇ ਮੀਤ ਕੋਈ ਗਲਤ ਕੰਮ ਕਰ ਗਿਆ, ਮੀਤ ਕਦੇ ਕਿਸੇ ਬੇਈਮਾਨੀ 'ਚ ਫਸ ਗਿਆ, ਅਤੇ ਇਹ ਮੈਂ ਹਰਿੰਦਰ ਜਾ ਕੇ ਗਰੰਟੀ ਲੈ ਰਿਹਾ, ਠੀਕ ਹੈ, ਵੀ ਭਾਈ ਹਰਿੰਦਰ ਦਾ ਸਾਥ ਦਿਓ, ਹਰਿੰਦਰ ਨੂੰ ਵੋਟਾਂ ਪਾਓ। ਜਿੱਦਾਂ ਦਾ ਹਰਿੰਦਰ ਦਾ ਕਰੈਕਟਰ ਹੈ, ਮਿਹਨਤ ਕਰਨ ਵਾਲਾ ਨੌਜਵਾਨ ਹੈ, ਤੁਸੀਂ ਜ਼ਿੰਦਗੀ 'ਚ ਕਦੇ ਮਾਯੂਸ ਨਹੀਂ ਹੋਵੋਗੇ ਭਾਈ, ਅਸੀਂ ਗਲਤ ਬੰਦੇ ਨੂੰ ਜਿਹੜੀ ਚੋਣ ਹੈ ਉਹ ਕਰ ਲਈ। ਅੱਛਾ, ਜਦੋਂ ਟਿਕਟ ਅਨਾਊਂਸ ਕੀਤੀ ਜਾਂ ਐਲਾਨ ਕਰਨ ਤੋਂ ਪਹਿਲਾਂ ਮੀਤ ਤੋਂ ਸਲਾਹ ਲਈ ਗਈ ਪਾਰਟੀ ਵੱਲੋਂ? ਦੇਖੋ, ਇਹ ਹੁੰਦਾ ਹੀ ਹੈ ਵੀ ਭਾਈ ਪਾਰਟੀ ਜਿਹੜੀ ਹੈ ਪੁੱਛਦੀ ਹੈ ਤੁਹਾਡੇ ਹਲਕੇ 'ਚ ਕਿਹੜੇ ਕਿਹੜੇ ਬੰਦੇ ਜਿਹੜੇ ਆ ਉਹ ਕੰਮ ਕਰ ਰਹੇ ਆ, ਠੀਕ ਹੈ। ਅਤੇ ਮੈਂ ਇੱਕ ਨਹੀਂ, ਮੈਂ ਕਈ ਨਾਮ ਦਿੱਤੇ ਸੀ ਵੀ ਭਾਈ ਆਹ ਬੰਦੇ ਆ ਜਿਹੜੇ ਕੰਮ ਹੈ ਜਿਹੜੇ ਕਰ ਰਹੇ ਆ, ਠੀਕ। ਉਹਦੇ 'ਚੋਂ ਪਾਰਟੀ ਨੇ ਹਰਿੰਦਰ ਧਾਲੀਵਾਲ ਜੀ ਦੀ ਚੋਣ ਹੈ ਜਿਹੜੀ ਹੈ ਉਹ ਕਰ ਲਈ। ਪਾਰਟੀ ਆਪਦੇ ਵੀ ਸਰਵੇ ਕਰਦੀ ਹੈ, ਸਾਰਾ ਕੁਛ ਜਿਹੜਾ ਕਰਦੀ ਹੈ ਦੇਖਦੀ ਹੈ ਵੀ ਕਿਹੜਾ ਬੰਦਾ ਕਦੋਂ ਤੋਂ ਜਿਹੜਾ ਉਹ ਲੱਗਿਆ ਹੋਇਆ। ਹਰਿੰਦਰ ਕਹਿ ਲਓ ਵੀ, ਮੈਨੂੰ ਲੱਗਦਾ ਵੀ ਕੋਈ ਸਾਡੇ ਜਿਹੜੇ ਦਿੱਲੀ ਦੇ ਲੀਡਰ ਵੀ ਹੈ ਉਹ ਵੀ ਸਾਰੇ ਜਾਣਦੇ ਆ ਵੀ ਇਹ 2012 ਤੋਂ ਜਦੋਂ ਤੋਂ ਅੰਦੋਲਨ ਚੱਲਦਾ ਉਦੋਂ ਤੋਂ ਜਿਹੜਾ ਇਹ ਲੱਗਿਆ ਹੋਇਆ ਹੈਗਾ, ਠੀਕ ਹੈ। ਤਾਂ ਉਹ ਕਿਤੇ ਨਾ ਕਿਤੇ ਹੁਣ ਹਰਿੰਦਰ ਨੂੰ ਨਤੀਜਾ ਉਸ ਚੀਜ਼ ਦਾ ਮਿਲਿਆ ਆ। ਦੇਖੋ, ਜਿਹੜਾ ਕੋਈ ਪਾਰਟੀ ਦਾ ਪੁਰਾਣਾ ਸਾਥੀ ਹੈ, ਮੈਂ ਕਹੀ ਆ ਨਾ, ਸਾਡੀ ਸਾਰੀ ਲੀਡਰਸ਼ਿਪ ਹਰਿੰਦਰ ਨੂੰ ਪਰਸਨਲੀ ਜਾਣਦੇ ਵੀ ਇਹ ਉਦੋਂ ਦਾ ਜਿਹੜਾ ਸਾਥੀ ਹੈ ਜਿਹੜਾ ਸਾਡਾ ਲੱਗਿਆ ਹੋਇਆ। ਅਤੇ ਬਾਕੀ ਕੋਈ ਮੈਨੂੰ ਇਹ ਦੱਸੋ ਵੀ ਭਾਈ ਉਹਦੇ 'ਤੇ ਕੋਈ ਦੋਸ਼ ਹੋਵੇ, ਆਪਾਂ ਇਸੇ ਕਰਕੇ ਕਹਿ ਦਿੰਦੇ ਵੀ ਇਹ ਬੰਦਾ ਮਾੜਾ ਜਿਹਨੂੰ ਚੋਣ ਨਹੀਂ ਕਰਨੀ, ਉਹਦੇ 'ਤੇ ਕੋਈ ਐਲੀਗੇਸ਼ਨ ਹੋਵੇ, ਹੈ ਨਾ। ਸੋ ਸਿਰਫ ਇਹ ਕਹਿ ਦੇਣਾ ਵੀ ਇਹ ਤਾਂ ਜੀ ਮੀਤ ਦਾ ਦੋਸਤ ਹੈ, ਤਾਂ ਮੀਤ ਦਾ ਤਾਂ ਜਦੋਂ ਜਿਹੜਾ ਬੰਦਾ ਨਾਲ ਕੰਮ ਕਰੂ, ਹੁਣ ਮੇਰੀ ਤਾਂ ਤੁਹਾਡੇ ਨਾਲ ਵੀ ਲਿਹਾਜ਼ ਹੋਊਗੀ, ਮੇਰੀ ਕਿੰਨੇ ਪੱਤਰਕਾਰਾਂ ਨਾਲ ਬਿਲਕੁਲ ਲਿਹਾਜ਼ ਹੈ। ਹੁਣ ਜਿਹਨਾਂ ਨਾਲ ਆਪਾਂ ਮੀਤ ਦੀ ਤਾਂ ਕਹਿ ਲਓ ਵੀ ਇੱਕ ਨੀਤੀ ਇਸ ਤਰ੍ਹਾਂ ਦੀ ਹੈ, ਹਰੇਕ ਨਾਲ ਜ਼ਿੰਦਗੀ 'ਚ ਪਿਆਰ। ਮੇਰੇ ਤਾਂ ਜਿਹੜੇ ਸਕੂਲ ਦੇ ਟੀਚਰ ਸੀ ਉਹ ਵੀ ਮੇਰੇ ਨਾਲ ਪਿਆਰ ਹੈ, ਮੇਰੀ ਮਦਦ ਕਰਦੇ ਇਲੈਕਸ਼ਨ 'ਚ, ਜਿਹੜੇ ਕਾਲਜ 'ਚ ਪੜ੍ਹਾਉਂਦੇ ਸੀ ਉਹ ਵੀ ਮਦਦ ਕਰਦੇ ਆ ਅਤੇ ਫੋਨ ਕਰਦੇ ਆ। ਅਤੇ ਜ਼ਿੰਦਗੀ 'ਚ ਜਿਹਨੂੰ ਕਦੇ ਮਿਲਿਆ ਸੁਰਖਾਵ ਜੀ, ਜਿਹਦੇ ਨਾਲ ਕਦੇ ਮੈਂ 2 ਘੰਟੇ ਬੈਠਾਂ, ਉਹ ਵੀ ਮੇਰੀ ਇਲੈਕਸ਼ਨ 'ਚ 2-2 ਮਹੀਨੇ ਲਗਾ ਕੇ ਗਿਆ, ਅਤੇ ਮੈਨੂੰ 3 ਇਲੈਕਸ਼ਨਾਂ ਜਿਤਾਉਣ ਵਾਲੇ ਮੀਤ ਦੇ ਦੋਸਤ ਮਿੱਤਰ ਹੀ ਨੇ, ਹੈ ਨਾ। ਸਾਰੇ ਹੀ ਮੇਰੇ ਤਾਂ ਜਿਹੜੇ ਪਾਰਟੀ 'ਚ ਵਰਕਰ ਨੇ, ਕਿਸੇ ਤੋਂ ਪੁੱਛੋ ਵੀ ਮੀਤ ਤੁਹਾਡੇ ਨਾਲ ਭਰਾਵਾਂ ਦੀ ਤਰ੍ਹਾਂ ਵਰਤਦਾ ਕਿ ਨਹੀਂ ਵਰਤਦਾ, ਠੀਕ ਹੈ। ਮੈਂ ਤਾਂ ਬਾੜ ਸਾਹਿਬ ਨਾਲ ਵੀ ਭਰਾਵਾਂ ਤਰ੍ਹਾਂ ਵਰਤਦਾ ਸੀ, ਹਮੇਸ਼ਾ ਸਤਿਕਾਰ ਦਿੱਤਾ, ਇੰਨਾ ਪਿਆਰ ਦਿੱਤਾ। ਚਲੋ, ਕਾਰਨ ਪਤਾ ਲੱਗਿਆ ਕੋਈ, ਸਿਰਫ ਟਿਕਟ ਸਿਰਫ ਕਾਰਨ ਸੀ? ਚਲੋ ਕੋਈ ਨਹੀਂ, ਮੈਂ ਇਹ ਇਲੈਕਸ਼ਨ ਤੋਂ ਬਾਅਦ ਹੀ ਬੋਲੂੰਗਾ, ਮੈਂ ਬੋਲੂੰਗਾ ਜ਼ਰੂਰ ਇਲੈਕਸ਼ਨ ਤੋਂ ਬਾਅਦ, ਠੀਕ ਹੈ। ਖੁਲਾਸੇ ਜ਼ਰੂਰ ਨੇ। ਅੱਛਾ, ਧੂਰੀ ਬਾਰੇ ਵੀ ਜ਼ਿਕਰ ਕਰ ਦਿਓ। ਦਲਵੀਰ ਗੋਲਡੀ ਆਏ ਸੀ ਬੜੇ ਚਾਅ ਨਾਲ, ਬੜੀ ਨਿੱਘ ਵਾਲੀ ਜੱਫੀ ਦਾ ਜ਼ਿਕਰ ਉਹਨਾਂ ਨੇ ਕੀਤਾ ਸੀ ਜਦੋਂ ਸੀਐਮ ਆਰ ਨੇ ਜੁਆਇਨ ਕਰਾਇਆ ਸੀ। ਉਹ ਨਿੱਘ ਥੋੜ੍ਹਾ ਚਿਰ ਹੀ ਮਾਣ ਸਕੇ, ਉਹ ਜੱਫੀ ਤੋਂ ਦੂਰ ਕਿਉਂ ਹੋ ਗਏ? ਦੇਖੋ, ਮੈਨੂੰ ਨਹੀਂ ਪਤਾ ਕਿ ਉਹਨਾਂ ਦੀਆਂ ਕੀ ਜਿਹੜੀਆਂ ਮਜਬੂਰੀਆਂ ਰਹੀਆਂ ਹੋਣਗੀਆਂ। ਹਾਲਾਂਕਿ ਮੇਰੇ ਤਾਂ ਦਲਵੀਰ ਗੋਲਡੀ ਜੀ ਪੁਰਾਣੇ ਮਿੱਤਰ, ਬਿਲਕੁਲ ਦੋਸਤ ਨੇ ਯੂਨੀਵਰਸਿਟੀ ਟਾਈਮ ਤੋਂ। ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਰਹੀ ਹੋਗੀ, ਕਿਉਂਕਿ ਨਾ ਮੇਰੀ ਉਸ ਤੋਂ ਪਹਿਲਾਂ ਗੱਲ ਹੋਈ, ਨਾ ਹੀ, ਕਿਉਂਕਿ ਉਸ ਤੋਂ ਬਾਅਦ ਮੈਂ ਬਿਮਾਰ ਹੋ ਗਿਆ। ਪਤਾ ਜਿਸ ਦਿਨ ਟਿਕਟ ਅਨਾਊਂਸ ਹੋਈ, ਮੈਂ 11-12 ਦਿਨ ਮੈਂ ਬੈੱਡ 'ਤੇ ਰਿਹਾ, ਹੋਸਪਿਟਲ ਰਿਹਾ, ਅਤੇ ਮੈਂ ਤਾਂ ਸਾਰੀ ਕੰਪੇਨ ਸ਼ੁਰੂ ਕੀਤੀ ਨੂੰ ਸਿਰਫ 4-5 ਦਿਨ ਹੋਏ, ਇਸੇ ਕਰਕੇ ਗੱਲ ਵੀ ਨਹੀਂ ਜਿਹੜੀ ਆ ਹੋ ਪਾਈ, ਠੀਕ ਹੈ। ਮੇਰਾ ਆਖਰੀ ਸਵਾਲ ਹੈ ਮੀਤ, ਮੈਂ ਹਰਿੰਦਰ ਮੈਨੂੰ ਅਕਸਰ ਕਹਿੰਦੇ ਹੁੰਦੇ ਆ, ਕਹਿੰਦੇ ਵੀ ਜੋ ਰਿਕਾਰਡ ਮੀਤ ਨੇ ਬਣਾਏ ਸੀ ਉਹ ਤੋਂ ਅੱਗੇ ਜਾਣਾ,
ਕਹਿੰਦੇ ਉਸ ਤੋਂ ਅੱਗੇ ਤੱਕ ਜਾਣਾ। ਹੁਣ ਮੀਤ ਤਾਂ ਸਾਰਥੀ ਨੇ ਇਸ ਰਿਕਾਰਡਾਂ ਦੇ ਵਿੱਚ, ਉਹ ਰਿਕਾਰਡ ਹੁਣ ਅਗਲੇ ਕੀ ਹੋਣਗੇ, ਕਿੱਥੇ ਤੱਕ ਜਾਣ ਦੀ ਕੋਸ਼ਿਸ਼, ਟੀਚਾ ਮਿੱਥਿਆ ਹੋਇਆ? ਦੇਖੋ ਮੈਨੂੰ ਉਮੀਦ ਹੈ ਕਿ ਬਰਨਾਲੇ ਦੇ ਲੋਕ ਪਹਿਲਾਂ ਤਾਂ ਵੱਡੀ ਲੀਡ ਨਾਲ ਜਿਤਾਉਣਗੇ। ਮੈਂ ਤਾਂ ਕਹਿੰਦਾ ਮੇਰੇ ਨਾਲ ਵੱਧ ਵੋਟਾਂ ਪਾਓ, ਮੈਂ ਜਾ ਕੇ ਕਹਿਣਾ ਵੀ ਆ ਵੀ ਭਾਈ ਮੇਰਾ ਰਿਕਾਰਡ ਤੋੜੋ। ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੋਊਗੀ ਤੇ ਮੈਂ ਵੀ ਜ਼ੋਰ ਲਗਾਊਂਗਾ, ਮੈਂ ਪਿੰਡਾਂ 'ਚ ਵੀ ਕਹਿ ਕੇ ਆਉਣਾ ਵੀ ਜਿੰਨੇ ਪੈਸੇ ਪਹਿਲੇ 2.5 ਸਾਲਾਂ 'ਚ ਆਇਆ ਮੇਰਾ ਤੁਹਾਡੇ ਨਾਲ ਵਾਅਦਾ, ਮੈਂ ਤੇ ਹਰਿੰਦਰ ਇੱਕ ਤੇ ਇੱਕ 11 ਹੁੰਦੇ ਆ, ਠੀਕ ਹੈ, ਅਗਲੇ 2.5 ਸਾਲਾਂ 'ਚ ਉਦੋਂ ਦੁੱਗਣੇ ਪੈਸੇ ਮੈਂ ਪਿੰਡਾਂ ਲਈ ਤੇ ਸ਼ਹਿਰ ਦੀ ਡਿਵੈਲਪਮੈਂਟ ਲਈ ਜਿਹੜਾ ਉਹ ਲੈ ਕੇ ਆਊਂਗਾ। ਜਦੋਂ ਇੰਨੇ ਪੈਸੇ ਆਉਣਗੇ ਤਾਂ ਆਪੀ ਭਾਈ ਮੇਰੇ ਨਾਲ ਅੱਗੇ ਜਾਊਗਾ। ਠੀਕ ਹੈ, ਬਹੁਤ ਬਹੁਤ ਧੰਨਵਾਦ। ਧੰਨਵਾਦ ਬਹੁਤ ਬਹੁਤ ਸਰਕਾਰ। ਸੋ ਮੀਥੀਅਰ ਦਾ ਕਹਿਣਾ ਹੈ ਕਿ ਇੱਕ ਤੇ ਇੱਕ 11 ਹੁੰਦੇ ਨੇ, ਹੁਣ ਦੇਖਣਾ ਹੈ ਬਰਨਾਲੇ ਦੇ ਇੱਕ ਤੇ ਇੱਕ 11 ਦੀ ਜੋੜੀ ਨੂੰ ਕੀ ਫਤਵਾ ਦਿੰਦੇ ਨੇ, ਤੇ 23 ਤਰੀਕ ਨੂੰ ਜੋ ਸਭ ਤੋਂ ਪਹਿਲਾਂ ਸਭ ਤੋਂ ਸਟੀਕ ਤੁਹਾਨੂੰ ਸਪੋਕਸਮੈਨ ਟੀਵੀ 'ਤੇ ਦਿਖਾਇਆ ਜਾਵੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ, ਰੋਜ਼ਾਨਾ ਸਪੋਕਸਮੈਨ ਬਰਨਾਲਾ।